This is a Red FM Vancouver podcast. Make sure you hit subscribe for more great content. For further info, log on to redfm.ca. Red FM सुन रहे हो सीरी 9.1 ते 93.1 प्रोग्राम दे अगले हिस्से विच साडे नाल अज पलविंदर गिल जी शामिल होने जा रहे हैं। COVID-19 दे नाल कोरोना वायरस दे नाल जिहड़ी गाइडलाइनस इशू कीती गई सी उन्हां गाइडलाइनस दे विच एक ए सी कि घरे रहन नाल अंदर ही रहन नाल प्रोटैक्शन तो लाजमी तौर पर हो गई, लेकिन इस दे नाल बहुत सारे लोगों दी जिंदगियां ते चंगा प्रभाव पिया, कईयां दे उत्ते बुरा प्रभाव भी पिया है। चंगे प्रभाव की गलबात करदिया होया कि बहुत सारे लोगों ने कई जिहड़े काम वो करना चाहुंदे सी, कई उन्हां दे निक्के निक्के प्रोजैक्ट सी, कई लोगों ने कुकिंग सीख ली या कई इस तरह के काम उन्होंने जिहड़े अधूरे पए सी वो मुकम्मल कर ले, बच्चों नाल टाइम स्पेंड करना ते होर बहुत सारी नेड़ता लोगों की वधनी शुरू हुई। हुण कई लोग तो उन्होंने इन्ना चंगा लगा घर रह के कि वह उन्होंने मुश्किल हो रहा, जे हुण सब कुछ खुल गया तां उन्होंने कईयों इस गल दे उत्ते थोड़ी जी दिक्कत पेश आएगी कि दोबारा उन्होंने एडजस्ट करना मुश्किल हो जाएगा। घर दे विच रहिंदिया होया कुछ कि इहो जिहियां नासाज घटनावां भी होईयां ने जिन्हां दे विच हिंसक घटनावां, डोमैसटिक वायलेंस का वध जाना, मार कुटाई दियां या रुस रसेवें दियां घटनावां होईयां ने। अज उस दे नाल निजिठण लई कि बाकी शादीशुदा जोड़ियां दे विच भी रोमांटिक रिलेशनशिप दे विच भी कई किस्म की अशांति पैदा हो गई, नाराजगियां पैदा हो गई, उस दे नाल गिले शिकवे बदन लगे। तो इस सिलसिले दे विच हुण इन्हां नूं किवें ठीक किया जाए, अज मनोविज्ञानी काउंसलर ने पलविंदर कौर जी वो गलबात करनगे कि व्याहता रिश्तों दे विच खटास अते रिश्तों दे विच अशांति हुण किवें दुरुस्त की जा सकती है। कि जिहड़ा कोहैबिटेशन है ये भी एक कला है, ऐसी गल नहीं कि इकट्ठे रहना तुसीं जिदन मर्जी इकट्ठे रह सकते हो। ईवन वो व्यक्ति जिहड़े एक दूजे नूं चाहुंदे ने, बच्चे भी उन्हां दे अपने हैगे आ दोनों जणिआं दे, लेकिन ज़्यादा इकट्ठे रहना कोहैबिटेशन जिहड़ा ये एक समस्या भी बन सकती है। अज पलविंदर गिल जी इसनूं डिटेल दे विच दसणगे ते सानूं टिप्स भी देणगे कि विगड़ रहे रिश्तियां नूं या बिगड़े रिश्तियां नूं ठीक करन लई की कीता जा सकता है। ज़्यादा नेड़ता जिहड़ी है, एक दूजे दे नज़दीक रहना, इकट्ठे ही रहना 24 घंटे, कि ये एक इसका कारण बन सकता है। वैसे तो कहा जाता कि प्यार करने वाले लोग चाहते कि हमेशा ही असी एक दूजे नेड़े रहिए, एक सिक बनी रही है, मिलने तरसते रहेंगे, पर जो इन्ना टाइम होए तो फिर ये अशांति तो ये लड़ाई झगड़े क्यों। पलविंदर कौर गिल जी आया नूं तुहाडा बहुत बहुत स्वागत है, वेलकम। थैंक यू मिस्टर टेन। सो COVID-19 ने शादियां नूं ते रोमांटिक रिलेशनशिप्स नूं किवें प्रभावित कीता? जी हाँ मिस्टर सैन, जिवें कि अपनी सारी जिहड़ी जिंदगी आ हर पक्ष इंपैक्ट होया इस इस बीमारी तो, सो उवें साडे रिश्ते भी इंपैक्ट होए आ। साडे किसी भी तरह का माँ बाप का रिश्ता, बच्चे का रिश्ता, हसबैंड वाइफ का रिश्ता बहुत इंपैक्ट होया, एंड बहुत स्ट्रैसफुल टाइम चल रहा वा। जे तुसी देखो कि सारे सारे कपल्स वास्ते या सारे बच्चों वास्ते या जिहड़े लोग ओल्ड भी आ उन्हां लई भी चल रहा वा। होया की है कि जिन्ना रिश्तियां विच पहला थोड़ी मोटी खटास सी या थोड़ा मोटा मन मटाव सी, असी मिलदे थोड़ा सी ते साडियां इंटरैक्शनस भी थोड़ियां हुंदियां सीगियां। फॉर एग्जाम्पल एक दिन दे विच जे तुसी 2 या 3 घंटे आपदे पार्टनर नूं मिलदे हो, जिहड़े कि असी कम्मां कारां दे विच इन्ना की मिलदे सीगे 3 या 4 घंटे यानी आप बच्चे नूं, हुण उही जिहड़ा पार्टनर साडे साडे 24 घंटे साडे नाल आ, सो जिहड़ा मन मुटाव आ जिहड़ियां इंटरैक्शनस आ उह वध चुकियां वा। पर यह कहना सही नहीं होगा कि सिर्फ इसे बीमारी करके ही वधियां वी इंटरैक्शनस आ। हैलो, हाँ जी सुन रहे हैं जी, सॉरी। ओके सॉरी, हाँ जी। सो ये कहना कि एक बीमारी करके ही साडियां इंटरैक्शन या साडे मन मुटाव या साडियां लड़ाइयां वध रहीयां, नो ये पहला भी सी पर गिनती वध चुकी आ क्योंकि हुण असी एक दूजे दे कोल ज्यादा चरा। सो हुण जदों ज्यादातर इक दूजे दे नेड़े आ फिर सानू दस सकदे हो कि हैल्थी ते नॉर्मल जिहड़ा की है फ्रीक्वेंसी की आ या वो संतुलन कित्थे रह सकदा?
हाँ जी मिस्टर टेन, सो पहला तो आपां ए मन्नीए कि जदों भी स्ट्रेस, जदों भी कोई क्राइसिस आउंदा वा, एक हसबैंड वाइफ दी गल लै लो, अपने कोपिंग मैकेनिज्म वखरे आ, क्योंकि आपां एक वखरे वखरे परिवारां तों आउणे आ। जिवें फॉर एग्जाम्पल एक वाइफ दा जिहड़ा परिवार आ उहने वखरे तरीके नाल स्ट्रेस नूं हैंडल करदा, एक हसबैंड दा परिवार उह वखरे तरीके नाल हैंडल करदा। सो साडे कोपिंग मैकेनिज्म बड़े वखरे हो जांदे आ। एंड मोस्ट ऑफ द टाइम की हुंदा कि साडे रिश्तेयां दे विच जदों भी क्राइसिस आउंदा, रिश्ते टुटदे आ, टुटदे इस करके कि साडी जिहड़ी टॉलरेबिलिटी आ दूसरे दे कोपिंग मैकेनिज्म नूं बहुत घट हुंदी आ। सो फॉर एग्जाम्पल जिहड़ा एक यू नो एक वाइफ आपदे हसबैंड नूं कह रही आ कि हत्थ धोई जाओ बार बार, या तुसीं स्टोर जाणा वा मेक श्योर तुसीं मास्क पा के जाओ, मेक श्योर तुसीं ग्लव्स पा के जाओ। एंगजाइटी उहनूं ज्यादा हो रही आ जदों उहदा हसबैंड बिना ग्लव्स या मास्क तों ग्रोसरी ते जांदा, तां उहनां दे विच लड़ाई पै जांदी बिकॉज़ कोपिंग मैकेनिज्म वखरे आ दोनां दे। सो उहनां हांजी ਹਾਂਜੀ ਸੋ ਕੋਪਿੰਗ ਮੈਕਨਿਜ਼ਮ ਨੂੰ ਸਮਝਣਾ ਕਿ ਜਦੋਂ ਅਸੀਂ ਸਟ੍ਰੈਸ ਜਾਂ ਕ੍ਰਾਈਸਿਸ ਸਿਚੁਏਸ਼ਨ ਚ ਹੁੰਦੇ ਹਾਂ, ਸਾਡੇ ਸਾਰਿਆਂ ਦੇ ਕੋਪਿੰਗ ਮੈਕਨਿਜ਼ਮ ਵੱਖਰੇ ਹੋ ਸਕਦੇ ਆ, ਪਰ ਇਹਦਾ ਇਹ ਮਤਲਬ ਨਹੀਂ ਹੈਗਾ ਇੱਕ ਦਾ ਕੋਪਿੰਗ ਮੈਕਨਿਜ਼ਮ ਦੂਸਰੇ ਦੇ ਕੋਪਿੰਗ ਮੈਕਨਿਜ਼ਮ ਨਾਲੋਂ ਬੈਟਰ ਆ। ਸਾਡਾ ਹੁਣ ਜਿਹੜਾ ਟਾਈਮ ਆ, ਅਸੀਂ ਸਾਰਿਆਂ ਦੇ ਕੋਪਿੰਗ ਮੈਕਨਿਜ਼ਮ ਵਰਤਨੇ ਆ ਤਾਂ ਜੋ ਅਸੀਂ ਸਿਚੁਏਸ਼ਨ ਤੋਂ ਉੱਭਰ ਸਕੀਏ। ਸੋ ਫੋਰ ਐਗਜ਼ਾਮਪਲ ਇੱਕ ਘਰ ਦੇ ਵਿੱਚ ਇੱਕ ਹਸਬੈਂਡ ਕੋਪਿੰਗ ਮੈਕਨਿਜ਼ਮ ਲਿਆ ਰਿਹਾ ਵੱਖਰੇ, ਇੱਕ ਵਾਈਫ ਵੱਖਰੇ ਕੋਪਿੰਗ ਮੈਕਨਿਜ਼ਮ ਲਿਆ ਰਹੀ ਆ, ਉਸ ਘਰ ਦੇ ਵਿੱਚ ਉਹਨਾਂ ਦੋਨਾਂ ਵਾਸਤੇ ਥਾਂ ਵਾ। ਪਰ ਲੜਾਈ ਸਾਡੀ ਮੋਸਟ ਆਫ ਦ ਟਾਈਮ ਇਸ ਕਰਕੇ ਹੁੰਦੀ ਆ ਕਿ ਜਿਵੇਂ ਮੈਂ ਕੋਪ ਕਰ ਰਿਹਾ, ਜਿਵੇਂ ਮੈਂ ਇਸ ਸਿਚੁਏਸ਼ਨ ਨੂੰ ਹੈਂਡਲ ਕਰ ਰਿਹਾ, ਉਹ ਤੇਰੇ ਨਾਲੋਂ ਬਹੁਤ ਜ਼ਿਆਦਾ ਬੈਟਰ ਆ। ਤੂੰ ਲੜਾਈ ਆ, ਪਰ ਸਾਨੂੰ ਆਪਣੇ ਆਪ 'ਚ ਹੀ ਵੇਖਣਾ ਪੈਣਾ ਕਿ ਹਰ ਇੱਕ ਇਨਸਾਨ ਰਾਈਟ ਨਾਓ ਡਰਿਆ ਵਿਆ, ਹਰ ਇਨਸਾਨ ਦੇ ਭਾਵੇਂ ਉਹਦਾ ਕਿਹੜਾ ਵੀ ਕੋਪਿੰਗ ਮੈਕਨਿਜ਼ਮ ਹੋਵੇ। ਫੋਰ ਐਗਜ਼ਾਮਪਲ ਇੱਕ ਵਾਈਫ ਦਾ ਕੋਪਿੰਗ ਮੈਕਨਿਜ਼ਮ ਆ ਕਿ ਉਹ ਗਲਵਸ ਜ਼ਿਆਦਾ ਪਾਉਂਦੀ ਆ ਜਦੋਂ ਐਂਗਜ਼ਾਇਟੀ ਆਉਂਦੀ ਆ, ਜਾਂ ਬਾਰ ਬਾਰ ਹੱਥ ਧੋਂਦੀ ਆ, ਜਾਂ ਜਦੋਂ ਸਟੋਰ ਜਾਂਦੀ ਆ, ਯੂ ਨੋ ਉਹਦਾ ਹੋਰ ਕੋਪਿੰਗ ਮੈਂ ਇੱਕ ਹਸਬੈਂਡ ਦਾ ਕੋਪਿੰਗ ਮੈਕਨਿਜ਼ਮ ਆ। ਕਈ ਲੋਕ ਜਦੋਂ ਕ੍ਰਾਈਸਿਸ ਹੁੰਦਾ ਉਹ ਲੋਕੀ ਇਗਨੋਰ ਕਰ ਦਿੰਦੇ ਚੀਜ਼ਾਂ ਨੂੰ, ਦੇਖਣਾ ਬੰਦ ਕਰ ਦਿੰਦੇ ਤਾਂ ਜੋ ਉਹਨਾਂ ਦਾ ਧਿਆਨ ਨਾ ਉੱਧਰ ਜਾਵੇ। ਸੋ ਉਹ ਹਸਬੈਂਡ ਉਹ ਕੋਪਿੰਗ ਮੈਕਨਿਜ਼ਮ ਹੋ ਸਕਦਾ ਵਾ, ਐਂਡ ਉਹ ਸੋਚੇ ਕਿ ਗਲਵਸ ਇਹ ਚੀਜ਼ਾਂ ਪਾਉਣ ਦੀ ਕੀ ਲੋੜ ਆ, ਬਸ ਇਹਨੂੰ ਇਗਨੋਰ ਕਰ ਦਿਓ, ਇਹਨੂੰ ਦੇਖੋ ਨਾ। ਐਂਡ ਵਾਈਫ ਦਾ ਕੋਪਿੰਗ ਮੈਕਨਿਜ਼ਮ ਹੋ ਸਕਦਾ ਕਿ ਨਹੀਂ, ਗਲਵਸ ਪਾਓ, ਹਰ ਉਹ ਜਿਹੜੀ ਪ੍ਰੀਕੋਸ਼ਨਸ ਕਰ ਰਹੇ ਉਹ ਕਰੋ, ਐਂਡ ਜ਼ਿਆਦਾ ਕਰੋ, ਮੇ ਬੀ ਯੂ ਨੋ ਘੰਟੇ 'ਚ ਦੋ ਵਾਰੀ ਹੱਥ ਧੋਵੋ। ਸੋ ਇਸ ਕਰਕੇ ਬੜੀ ਵੱਡੀ ਲੜਾਈ ਹੋ ਸਕਦੀ ਆ ਹਸਬੈਂਡ ਵਾਈਫ ਦੇ ਵਿੱਚ, ਕਿਉਂਕਿ ਵੱਖਰੇ ਕੋਪਿੰਗ ਮੈਕਨਿਜ਼ਮ ਆ। ਪਰ ਜੇ ਤੁਸੀਂ ਇਹਨੂੰ ਧਿਆਨ ਨਾਲ ਸੋਚੋ ਮਿਸਟਰ ਥਿੰਡ, ਇਹ ਦੋਨੇ ਕੋਪਿੰਗ ਮੈਕਨਿਜ਼ਮ ਇੱਕ ਘਰ ਦੇ ਵਿੱਚ ਰਹਿ ਸਕਦੇ, ਤੇ ਜਿਹਨਾਂ ਦਾ ਤਾਲਮੇਲ ਬਣ ਜਾਵੇ ਬੜਾ ਵਧੀਆ ਬੈਲੈਂਸ ਬਣ ਸਕਦਾ ਇਹਨਾਂ 'ਚੋਂ। ਅੱਛਾ, ਦੂਸਰੀ ਇੱਕ ਹੋਰ ਜਿਹੜੀ ਸਮੱਸਿਆ ਆ ਰਹੀ ਆ ਉਹ ਆ ਕਿ ਆਪਣੀ ਆਪਣੀ ਸਪੇਸ ਦੀ। ਹੁਣ ਕਿਉਂਕਿ ਪਹਿਲਾਂ ਤਾਂ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬਹੁਤ ਥੋੜ੍ਹੇ ਘੰਟੇ ਇਕੱਠੇ ਗੁਜ਼ਰਦੇ ਸਨ, ਜਿਹੜੇ ਜਾਗਦਿਆਂ ਦੇ ਗੁਜ਼ਰਦੇ ਸੀ, ਸੁੱਤਿਆਂ ਦੇ ਘੰਟੇ ਤਾਂ ਤੁਸੀਂ ਦੋਨੋਂ ਜਣੇ ਸੁੱਤੇ ਪਏ ਹੋ, ਜਾਗਦਿਆਂ ਦੇ ਘੰਟੇ ਜਿਹੜੇ ਘੱਟ ਗੁਜ਼ਰਨ ਕਰਕੇ ਹੁਣ ਜਾਗਦਿਆਂ ਦੇ ਘੰਟੇ ਵੱਧ ਗੁਜ਼ਰਨ ਲੱਗ ਪਏ, ਤਾਂ ਆਪਣੀ ਆਪਣੀ ਪ੍ਰਾਈਵੇਸੀ, ਆਪਣੀ ਆਪਣੀ, ਕਿਉਂਕਿ ਇੰਨਾ ਨੇੜਤਾ ਹੋਣ ਦੇ ਬਾਵਜੂਦ ਵੀ, ਨਜ਼ਦੀਕ ਹੋਣ ਦੇ, ਇੰਟੀਮੇਸੀ ਰਿਲੇਸ਼ਨਸ਼ਿਪ ਦੇ ਬਾਵਜੂਦ, ਕਈ ਲੋਕ ਨੇ ਜਿਹੜੇ ਆਪਣੀ ਸਪੇਸ ਚਾਹੁੰਦੇ ਨੇ। ਔਰ ਜਦੋਂ ਆਪਣੇ ਪਾਰਟਨਰ ਨੂੰ ਇੱਕ ਬੰਦੇ ਨੇ ਕਹਿ ਦਿੱਤਾ ਕਿ ਮੈਨੂੰ ਆਪਣੀ ਸਪੇਸ ਚਾਹੀਦੀ ਆ, ਤਾਂ ਉਹ ਤਾਂ ਉੱਬਲ ਗਈ ਗੁੱਸੇ ਦੇ ਵਿੱਚ। ਉਹ ਕਹਿੰਦੀ ਹਾਂ ਹਾਂ, ਤੈਨੂੰ ਆਪਣੀ ਸਪੇਸ ਚਾਹੀਦੀ ਆ, ਤੂੰ ਮੇਰਾ ਆਪਣੀ ਸਪੇਸ ਕਾਹਦੇ ਲਈ ਚਾਹੀਦੀ ਤੈਨੂੰ ਆਪਣੀ ਸਪੇਸ, ਤੂੰ ਆਪਣੇ ਵੱਖਰਾ ਹੋ ਕੇ ਰਹਿਣਾ, ਕੀ ਕਰਨਾ ਤੂੰ ਆਪਣੀ ਸਪੇਸ ਦੇ ਵਿੱਚ, ਇਹੋ ਜਿਹੀ ਕਿਹੜੀ ਤੇਰੀ ਸਪੇਸ ਆ ਜਿਹੜੀ ਮੈਂ ਸ਼ੇਅਰ ਨਹੀਂ ਕਰ ਸਕਦੀ। ਸੋ ਇਹ ਆਪਣੀ ਸਪੇਸ ਦਾ ਕੀ ਚੱਕਰ? ਜਿਵੇਂ ਆ ਜਿਹੜੀ ਐਗਜ਼ਾਮਪਲ ਤੁਸੀਂ ਦਿੱਤੀ ਆ, ਫੋਰ ਐਗਜ਼ਾਮਪਲ ਇਹਦੇ ਵਿੱਚ ਜੇ ਇੱਕ ਵਾਈਫ ਇਹ ਸੋਚੇ ਜਾਂ ਇੱਕ ਹਸਬੈਂਡ ਵੀ ਇਹ ਸੋਚੇ ਕਿ ਪਹਿਲਾਂ ਤਾਂ ਤੁਸੀਂ ਇਹ ਮੰਨੋ ਕਿ ਜਿਹੜੇ ਵੀ ਇਨਸਾਨ ਨਾਲ ਤੁਸੀਂ ਇਸ ਟਾਈਮ ਡੀਲ ਕਰ ਰਹੇ ਹੋ ਉਹ ਇਨਸਾਨ ਸਟ੍ਰੈਸ 'ਚ ਆ, ਚਾਹੇ ਉਹ ਤੁਹਾਡਾ ਬੱਚਾ ਵਾ, ਚਾਹੇ ਤੁਹਾਡੀ ਹਸਬੈਂਡ ਆ, ਚਾਹੇ ਤੁਹਾਡਾ ਵਾਈਫ ਆ, ਚਾਹੇ ਤੁਹਾਡੇ ਮਦਰ ਆ, ਚਾਹੇ ਉਹ ਤੁਹਾਡੇ ਫਾਦਰ ਆ, ਚਾਹੇ ਤੁਹਾਡੇ ਜੋਬ ਤੇ ਲੋਕੀ ਆ। ਸੋ ਹਰ ਇਨਸਾਨ ਰਾਈਟ ਨਾਓ ਇੱਕ ਸਟ੍ਰੈਸ 'ਚੋਂ ਗੁਜ਼ਰਿਆ, ਇੱਕ ਕ੍ਰਾਈਸਿਸ 'ਚੋਂ ਗੁਜ਼ਰਿਆ, ਐਂਡ ਤੁਹਾਨੂੰ ਇਹ ਸਮਝਣਾ ਪਊਗਾ ਕਿ ਜਿਹੜੀਆਂ ਚੀਜ਼ਾਂ ਤੁਹਾਨੂੰ ਜ਼ਰੂਰਤ ਆ ਉਹ ਤੁਹਾਨੂੰ ਕਿਸ ਤਰੀਕੇ ਨਾਲ ਮਿਲ ਸਕਦੀਆਂ, ਤੁਹਾਨੂੰ ਯੈਲ ਕਰਕੇ ਮਿਲ ਸਕਦੀਆਂ ਚੀਜ਼ਾਂ, ਜਾਂ ਤੁਹਾਨੂੰ ਪਿਆਰ ਮੁਹੱਬਤ ਨਾਲ ਸਮਝ ਸੋਚ ਸਮਝ ਕੇ ਜੇ ਅਸੀਂ ਚੱਲੀਏ ਤਾਂ ਮਿਲ ਸਕਦੀਆਂ। ਸੋ ਫੋਰ ਐਗਜ਼ਾਮਪਲ ਜ਼ਰੂਰ ਆ ਕਿ ਆਈ ਥਿੰਕ ਇੰਪੋਰਟੈਂਟ ਆ ਬਿਕੋਜ਼ ਆਪਾਂ ਇੱਕ ਇੰਨੀ ਯੂ ਨੋ ਇੱਕ ਦੂਜੇ ਦੇ ਵਿੱਚ ਜਿਹੜਾ ਰਿਸ਼ਤਿਆਂ ਦੇ ਵਿੱਚ ਬਹੁਤ ਐਕਸਟੈਂਡਡ ਫੈਮਿਲੀਜ਼ ਵੀ ਇਕੱਠੀਆਂ ਬਹੁਤ ਬਹੁਤ ਲੋਕ ਰਹਿ ਰਹੇ ਇੱਕ ਘਰ ਦੇ ਵਿੱਚ। ਸੋ ਇੱਕ ਆਪਣਾ ਟਾਈਮ ਹੋਣਾ ਜ਼ਰੂਰੀ ਆ, ਪਰ ਅਸੀਂ ਇੱਕ ਆਪਣਾ ਟਾਈਮ ਆਪਦੇ ਪਾਰਟਨਰ ਤੋਂ ਪੁੱਛਦੇ ਕਿਵੇਂ ਆ, ਮੰਗਦੇ ਕਿਵੇਂ ਆ? ਫੋਰ ਐਗਜ਼ਾਮਪਲ ਜੇ ਇਹੀ ਹਸਬੈਂਡ ਇੱਕ ਰੀਫਰੇਮਿੰਗ ਕਰਕੇ ਕਵੇ ਕਿ ਮੈਂ ਸਮਝਦਾ ਤੁਹਾਨੂੰ ਮੇਰੀ ਜ਼ਰੂਰਤ ਆ, ਮੈਂ ਸਮਝਦਾ ਕਿ ਅਸੀਂ ਇਸ ਸਟ੍ਰੈਸ ਟਾਈਮ ਦੇ ਵਿੱਚ ਆ, ਐਂਡ ਮੈਂ ਸਮਝਦਾ ਕਿ ਆਪਾਂ ਨੇ ਰਲ ਕੇ ਚੀਜ਼ ਨੂੰ ਹੱਲ ਕਰਨਾ ਵਾ, ਨਾ ਇਕੱਲੇ ਤੁਸੀਂ ਕਰ ਸਕਦੇ ਨਾ ਮੈਂ ਇਕੱਲੇ, ਪਰ ਮੈਂ ਆਪਦੇ ਆਪ ਨੂੰ ਬੈਟਰ ਮਹਿਸੂਸ ਕਰ। ਬਲਵਿੰਦਰ ਜੀ, ਤੁਸੀਂ ਦੱਸ ਰਹੇ ਸੀ ਕਿ ਇੰਨੀ ਇੰਟੀਮੇਸੀ ਹੋਣ ਦੇ ਬਾਵਜੂਦ ਜਿੱਥੇ ਅਸੀਂ
ਇਹ ਦਾਵਾ ਕਰਦੇ ਹਾਂ ਕਿ ਸਾਡੇ ਤੋਂ ਰੂਹਾਂ ਦਾ ਹਾਣ ਹੈ, ਇਹ ਮੇਰੇ ਤਾਂ ਸੋਲਮੇਟ ਨੇ, ਲੇਕਿਨ ਇਸ ਦੇ ਬਾਵਜੂਦ ਆਪਣੀ ਆਪਣੀ ਸਪੇਸ ਦੀ ਜ਼ਰੂਰਤ ਕਿਉਂ ਪੈਂਦੀ ਹੈ ਮਨੁੱਖ ਨੂੰ? ਜੀ ਹਾਂ ਮਿਸਟਰ ਤੈਨ, ਸੋ ਜਿਵੇਂ ਕਿ ਆਪਾਂ ਜਿਹੜੀ ਕਲਚਰ ਜਾਂ ਜਿਹੜੀ ਸੋਸਾਇਟੀ ਦੇ ਵਿੱਚ ਰਹਿੰਦੇ ਹਾਂ, ਐਂਡ ਇੱਕ ਆਪਣੀ ਮਾਨਸਿਕ ਲੋੜ ਆ, ਬਿਕੋਜ਼ ਅਸੀਂ ਯੂ ਨੋ ਨੋਰਮਲ ਬੇਸਿਸ ਤੇ ਜਿਹੜੀ ਆਪਣੀ ਜ਼ਿੰਦਗੀ ਉਹਦੇ ਵਿੱਚ ਅਸੀਂ ਇਕੱਲਾਪਣ ਜਾਂ ਆਪਣੇ ਆਪ ਦੀ ਸਪੇਸ ਚਾਹੀ ਸੀਗੀ, ਜਾਂ ਉਹ ਸਾਡੀ ਜ਼ਿੰਦਗੀ ਦਾ ਹਿੱਸਾ ਸੀ. ਫੋਰ ਐਗਜ਼ਾਮਪਲ ਯੂ ਨੋ ਪਰਿਵਾਰ ਤੋਂ ਬਿਨਾਂ ਕਿਤੇ ਬਾਹਰ ਇਕੱਲੇ ਜਾਣਾ, ਦੋਸਤ ਮਿੱਤਰਾਂ ਨਾਲ ਜਾਣਾ, ਯੂ ਨੋ ਬਾਹਰ ਕੋਈ ਆਪਣੀ ਆਊਟਿੰਗ ਕਰਨੀ, ਸੋ ਬਿਕੋਜ਼ ਉਹ ਚੀਜ਼ਾਂ ਬੰਦ ਹੋ ਚੁੱਕੀਆਂ ਨੇ. ਪਰ ਉਹ ਇੱਕ ਮਾਨਸਿਕ ਜ਼ਰੂਰਤ ਸਾਡੀ ਹਜੇ ਵੀ ਹੈ, ਜਿਹੜੀ ਕਿ ਆਪਣੇ ਆਪ ਦੇ ਵਿੱਚ ਵਕਤ ਬਿਤਾਉਣਾ, ਸੋ ਐਂਡ ਜਸਟ ਥੋੜਾ ਟਾਈਮ ਆਊਟ ਲੈਣਾ ਥੋੜੀ ਫੈਮਿਲੀ ਤੋਂ. ਪਰ ਇਹ ਬੜਾ ਜ਼ਰੂਰੀ ਹੈ ਕਿ ਤੁਸੀਂ ਇਸ ਚੀਜ਼ ਨੂੰ ਮੰਗਦੇ ਕਿਵੇਂ ਆਪਦੇ ਪਰਿਵਾਰ ਤੋਂ. ਰਾਈਟ ਨਾਉ ਜਿਹੜੀਆਂ, ਜਿਵੇਂ ਤੁਸੀਂ ਐਗਜ਼ਾਮਪਲ ਪਹਿਲਾਂ ਦੱਸੀ ਸੀਗੀ, ਇੱਕ ਹਸਬੈਂਡ ਚਾਹੁੰਦਾ ਵਾ ਕਿ ਮੈਂ ਯੂ ਨੋ ਮੈਂ ਟਾਈਮ ਆਊਟ ਲੈਣਾ ਵਾ, ਜਾਂ ਮੈਂ ਯੂ ਨੋ ਸਾਈਡ ਤੇ ਜਾ ਕੇ ਮੈਂ ਆਪਣਾ ਟਾਈਮ ਵਕਤ ਸਪੈਂਡ ਕਰਨਾ ਵਾ. ਐਂਡ ਜਿਹੜਾ ਕਿ ਸਾਨੂੰ ਸਾਰਿਆਂ ਨੂੰ ਆਈ ਥਿੰਕ, ਬਿਕੋਜ਼ ਅਸੀਂ ਪਹਿਲਾਂ ਤਾਂ ਸਾਡੇ ਕੰਮ ਹੁੰਦਾ ਸੀਗਾ, ਸਾਡੇ ਕੋਲ ਬਾਹਰ ਵਾਲੀਆਂ ਹੋਰ ਬਹੁਤ ਚੀਜ਼ਾਂ ਹੁੰਦੀਆਂ ਸੀ ਦਿਮਾਗ ਡਾਇਵਰਟ ਕਰਨ ਨੂੰ, ਥੋੜਾ ਡਿਫਰੈਂਟ ਇਨਵਾਇਰਮੈਂਟ ਕਰਨ ਨੂੰ, ਐਂਡ ਉਸ ਚੀਜ਼ ਦੇ ਅਸੀਂ ਆਦੀ ਹਾਂ. ਸੋ ਹੁਣ ਉਹ ਸਾਨੂੰ ਨਹੀਂ ਮਿਲ ਰਿਹਾ. ਐਂਡ ਇਹ ਬੜਾ ਜ਼ਰੂਰੀ ਹੈ ਕਿ ਸਾਰੇ ਅਸੀਂ ਆਪਣੇ, ਮੈਂ ਬਹੁਤ ਮੋਸਟ ਮਦਰਸ ਬਹੁਤ ਐਗਜ਼ੌਸਟਡ ਫੀਲ ਕਰ ਰਹੀਆਂ ਵਾ, ਐਂਡ ਉਹਨਾਂ ਨੂੰ ਮੈਂ ਹਮੇਸ਼ਾ ਕਹਿੰਦੀ ਹੁੰਦੀ ਕਿ ਮੇਬੀ ਜਸਟ ਯੂ ਨੋ ਵਾਕ ਤੇ ਜਾਓ, ਆਪਣੇ ਆਪ ਜਾਓ, ਇਕੱਲੇ ਵਾਕ ਤੇ ਜਾਓ 20-25 ਮਿੰਟ, ਬਿਕੋਜ਼ ਆ ਕੇ ਤੁਸੀਂ ਫਿਰ ਰਿਸ਼ਤਿਆਂ ਵਿੱਚ ਬੈਟਰ ਮਹਿਸੂਸ ਕਰਦੇ ਹੋ, ਤੁਸੀਂ ਉਸ ਰਿਸ਼ਤਿਆਂ ਨੂੰ ਵਧੀਆ ਚੀਜ਼ਾਂ ਦੇ ਸਕਦੇ ਹੋ ਜੇ ਤੁਸੀਂ ਆਪਦੇ ਮਾਨਸਿਕ ਲੈਵਲ ਤੇ ਠੀਕ ਮਹਿਸੂਸ ਕਰਦੇ ਹੋ. ਸੋ ਜਿਵੇਂ ਕਿ ਫੋਰ ਐਗਜ਼ਾਮਪਲ ਤੁਸੀਂ ਪਹਿਲਾਂ ਇੱਕ ਐਗਜ਼ਾਮਪਲ ਦੇ ਰਹੇ ਸੀਗੇ ਕਿ ਇੱਕ ਹਸਬੈਂਡ ਆਪਦੀ ਵਾਈਫ ਤੋਂ ਯੂ ਨੋ ਇਕੱਲੇਪਣ ਦੀ ਟਾਈਮ ਦੀ ਮੰਗ ਕਰ ਰਿਹਾ, ਐਂਡ ਵਾਈਫ ਨੂੰ ਇਹ ਚੀਜ਼ ਚੰਗੀ ਨਹੀਂ ਲੱਗ ਰਹੀ. ਹੁੰਦਾ ਕੀ ਆ ਕਿ ਸਾਨੂੰ ਇਸ ਚੀਜ਼ ਤੇ ਮਾਈਂਡਫੁਲ ਹੋਣਾ ਪੈਣਾ ਕਿ ਅਸੀਂ ਹਰ ਇਨਸਾਨ ਜਿਹੜੇ ਨਾਲ ਡੀਲ ਕਰ ਰਹੇ ਹਾਂ ਰਾਈਟ ਨਾਓ, ਉਹ ਇੱਕ ਸਟ੍ਰੈਸ ਚ ਤਾਂ, ਐਂਡ ਉਹ ਇੱਕ ਭਾਵਿਕ ਸਟੇਟ ਚ ਆ, ਸਾਰੇ ਜਾਣੇ ਅਸੀਂ ਸਟ੍ਰੈਸ ਚ ਆ. ਸੋ ਅਸੀਂ ਕਿਵੇਂ ਕਿਹੜੀਆਂ ਚੀਜ਼ਾਂ ਕਿਸੇ ਤੋਂ ਮੰਗਦੇ ਹਾਂ, ਸਾਨੂੰ ਬੜਾ ਮਾਈਂਡਫੁਲ ਹੋਣਾ ਪੈਣਾ ਵਾ ਕਿ ਅਸੀਂ ਕਿਸੇ ਨੂੰ ਜਿਹੜੀ ਆਪਣੀ ਐਂਗਜ਼ਾਇਟੀ ਆ, ਆਪਣੇ ਡਰ ਆ, ਆਪਣੀਆਂ ਇਨਸਿਕਿਉਰਟੀਜ਼ ਆ, ਉਹ ਕਿਸੇ ਤੇ ਨਾ ਡੋਲੀਏ ਇਸ ਵਕਤ. ਬਿਕੋਜ਼ ਯੂ ਨੋ ਜੇ ਤੁਸੀਂ ਆਪਦੇ ਆਪ ਐਂਸ਼ੀਅਸ ਫੀਲ ਕਰ ਰਹੇ ਹੋ, ਡਰ ਮਹਿਸੂਸ ਕਰ ਰਹੇ ਹੋ, ਤੁਸੀਂ ਆਪਦੇ ਹਸਬੈਂਡ ਨੂੰ ਬਲੇਮ ਕਰਨ ਲੱਗ ਗਏ, ਤੁਸੀਂ ਆਪਦੀ ਵਾਈਫ ਨੂੰ ਬਲੇਮ ਕਰਨ ਲੱਗ ਗਏ, ਜਾਂ ਤੁਸੀਂ ਆਪਣੇ ਬੱਚੇ ਨੂੰ ਬਲੇਮ ਕਰਨ ਲੱਗ ਗਏ, ਸੋ ਆਪਦੀਆਂ ਭਾਵਨਾਵਾਂ ਦੂਸਰਿਆਂ ਤੇ ਸਿੱਟੀਏ ਇਹ ਵਕਤ ਨਹੀਂ ਰਾਈਟ ਨਾਓ. ਬਿਕੋਜ਼ ਹਰ ਇਨਸਾਨ ਭਾਵੁਕ ਆ, ਐਂਡ ਜਦੋਂ ਤੁਸੀਂ ਆਪਣੀਆਂ ਭਾਵਨਾਵਾਂ ਦੂਜੇ ਤੇ ਸਿੱਟੋਗੇ ਤੇ ਦੂਸਰਾ ਆਪਦੀਆਂ ਭਾਵਨਾਵਾਂ ਤੁਹਾਡੇ ਤੇ ਸਿੱਟੂਗਾ ਤੇ ਲੜਾਈ ਸੁਭਾਵਕ ਆ ਉਸ ਸਿਚੁਏਸ਼ਨ ਦੇ ਵਿੱਚ. ਸੋ ਜੇ ਇਹ ਹਸਬੈਂਡ ਆਪਣੀ ਵਾਈਫ ਤੋਂ ਟਾਈਮ ਮੰਗੇ ਕਿ ਮੈਂ ਸਮਝ ਸਕਦਾ ਮੈਨੂੰ ਆਪਣੇ ਲਈ ਟਾਈਮ ਜ਼ਰੂਰੀ ਆ ਤਾਂ ਜੋ ਵਾਪਸ ਆ ਕੇ ਇਸ ਪਰਿਵਾਰ ਦੇ ਵਿੱਚ ਮੈਂ ਇਹਦੀ ਬੈਟਰ ਰੱਖਿਆ ਕਰ ਸਕਾਂ, ਕਿਉਂਕਿ ਜਿਵੇਂ ਤੁਸੀਂ ਆਪਣੇ ਯੂ ਨੋ ਇੱਕ ਬੈਂਕ ਬੈਲੈਂਸ ਭਰਦੇ ਹੋ, ਯੂ ਨੋ ਆਪਦੇ ਪੈਸੇ ਕਮਾਉਣੇ ਹੋ ਕਿ ਤਾਂ ਕਿਤੇ ਲੋੜ ਪਏ ਤੇ ਕ੍ਰਾਈਸਿਸ ਹੋ ਤੇ ਤੁਸੀਂ ਆਪਣੇ ਪਰਿਵਾਰ ਦੀ ਟੇਕ ਕੇਅਰ ਕਰ ਸਕੇ, ਉਵੇਂ ਤੁਸੀਂ ਆਪਦੀ ਇੱਕ ਮਾਨਸਿਕ ਬੈਂਕ ਵੀ ਭਰਨੀ ਆ, ਐਂਡ ਉਹ ਮਾਨਸਿਕ ਬੈਂਕ ਤੁਹਾਨੂੰ ਪਤਾ ਤੁਸੀਂ ਕਿਵੇਂ ਭਰਦੀ, ਕਿਹੜੀਆਂ ਚੀਜ਼ਾਂ ਤੁਹਾਨੂੰ ਚੰਗੀਆਂ ਮਹਿਸੂਸ ਹੁੰਦੀਆਂ ਵਾ. ਸੋ ਫੋਰ ਐਗਜ਼ਾਮਪਲ ਕਿਸੇ ਇੱਕ ਮਦਰ ਲਈ ਇੱਕ ਵਾਕ ਤੇ ਜਾਣਾ ਉਹਦੀ ਮਾਨਸਿਕ ਬੈਂਕ ਭਰ ਸਕਦਾ, ਕਿਸੇ ਇੱਕ ਫਾਦਰ ਲਈ ਗਾਰਡਨਿੰਗ ਕਰਨਾ ਉਹਦੇ ਮਾਨਸਿਕ ਟੈਂਕ ਭਰ ਸਕਦਾ ਵਾ. ਯੂ ਨੋ ਕੋਈ ਮਦਰ ਲਾਈਕ ਮੇ ਬੀ ਆਪਣਾ ਆਪ ਲਾ ਕੇ ਕੋਈ ਨੌਲੇਜ ਵਾਲੀ ਚੀਜ਼ ਦੇਖਦੀ ਆ, ਆਪਦੇ ਨਾਲ ਟਾਈਮ ਸਪੈਂਡ ਕਰਦੀ, ਇਹ ਉਹਦੇ ਨਾਲ ਮਾਨਸਿਕ ਬੈਂਕ ਭਰਦਾ. ਬਿਕੋਜ਼ ਰਾਈਟ ਨਾਓ ਸਾਨੂੰ ਆਰਿਆਂ ਨੂੰ ਆਪਣੀ ਆਪਣੀ ਮਾਨਸਿਕ ਬੈਂਕ ਭਰਨੀ ਪੈਣੀ ਆ ਤਾਂ ਜੋ ਅਸੀਂ ਰਿਸ਼ਤਿਆਂ ਦੀ ਬੈਟਰ ਟੇਕ ਕੇਅਰ ਕਰ ਸਕੀਏ, ਤਾਂ ਜੋ ਅਸੀਂ ਰਿਸ਼ਤਿਆਂ ਦੇ ਵਿੱਚੋਂ ਜੇ ਅਸੀਂ ਖਾਲੀ ਹੋਵਾਂਗੇ ਅੰਦਰੋਂ ਤਾਂ ਅਸੀਂ ਰਿਸ਼ਤਿਆਂ ਵਿੱਚ ਖਾਲੀ ਜਾਵਾਂਗੇ, ਐਂਡ ਰਿਸ਼ਤਿਆਂ ਵਿੱਚ ਖਾਲੀ ਜਾਵਾਂਗੇ ਤਾਂ ਉੱਥੇ ਲੜਾਈ ਆ, ਬਿਕੋਜ਼ ਹੁਣ ਸਾਡੇ ਕੋਲ ਦੇਣ ਨੂੰ ਕੁਛ ਹੈ ਨੀ ਮਾਨਸਿਕ ਤੱਕ. ਅੱਛਾ ਜੀ, ਇੱਕ ਦੋ ਸਿਚੁਏਸ਼ਨਸ ਪੈਦਾ ਹੋਈਆਂ ਬਲਵਿੰਦਰ ਜੀ. ਇੱਕ ਤਾਂ ਇਹ ਆ ਕਿ ਹਾਲੇ ਕਈਆਂ ਦੇ ਰੀਸੈਂਟਲੀ ਵਿਆਹ ਹੋਏ ਹੀ ਸੀ, ਨਿਊਲੀ ਵੈਡ ਸੀ, ਅਤੇ ਉੱਧਰੋਂ ਕਰੋਨਾ ਵਾਇਰਸ ਦੀ ਕਰੋਪੀ ਆ ਗਈ ਅਤੇ ਉਹਨਾਂ ਨੇ ਸੈਲਫ ਆਈਸੋਲੇਸ਼ਨ ਜਾਂ ਇਸ ਤਰ੍ਹਾਂ ਰਹਿਣਾ ਕਰ ਦਿੱਤਾ ਕਿ ਬਾਹਰ ਨਹੀਂ ਸੀ ਜਾ ਸਕਦੇ. ਦੂਜੇ ਇਹ ਸੀ ਜਿਹੜੇ ਆਪਣੇ ਬਹੁਤ ਘੱਟ ਸਮਾਂ ਕਈ ਪਾਰਟਨਰਸ ਇਕੱਠੇ ਕੰਮ ਕਰਦੇ ਜਾਂ ਬਹੁਤ ਘੱਟ ਸਮਾਂ ਉਹ ਗੁਜ਼ਾਰਦੇ ਸੀ, ਅਤੇ ਉਹਨਾਂ ਨੂੰ ਹੁਣ ਯਕਦਮ ਬਹੁਤ ਸਮਾਂ ਗੁਜ਼ਾਰਨਾ ਪੈ ਗਿਆ. ਔਰ ਕਈ ਗੱਲਾਂ ਚੰਗੀਆਂ ਇਹ ਹੋਈਆਂ ਕਿ ਉਹਨਾਂ ਨੇ ਆਪਣੇ ਪਾਰਟਨਰਸ ਬਾਰੇ, ਉਹਨਾਂ ਦੀ ਪਸੰਦ ਨਾ ਪਸੰਦ, ਆਪਣੇ ਪਾਰਟਨਰਸ ਬਾਰੇ ਸਾਲਾਂ ਪਿੱਛੋਂ, 10-10 ਸਾਲਾਂ ਪਿੱਛੋਂ ਨਵੀਆਂ ਗੱਲਾਂ ਪਤਾ ਲੱਗੀਆਂ ਨੇ ਕਈ, ਕਿ ਉਹ ਆਹ ਤਾਂ ਗੱਲ ਮੈਨੂੰ ਪਤਾ ਹੀ ਨਹੀਂ ਸੀ ਤੁਹਾਡੇ ਬਾਰੇ. ਜੀ ਹਾਂ, ਇਸ ਤਰ੍ਹਾਂ ਦੀਆਂ ਵੀ ਗੱਲਾਂ ਵਾਪਰੀਆਂ ਜੀ? ਜੀ ਹਾਂ, ਮੀਨ ਯੂ ਨੋ ਮੇਰੇ ਕੋਲ ਇੱਕ ਦੋ ਕਾਉਂਸਲਿੰਗ ਸੈਸ਼ਨ ਆਇਆ ਜਿਨ੍ਹਾਂ ਤੇ ਇੱਕ ਵਾਈਫ ਨੇ ਕਿਹਾ ਕਿ ਮੈਨੂੰ ਤਾਂ ਪਤਾ ਨਹੀਂ ਸੀ ਮੇਰਾ ਹਸਬੈਂਡ ਇੰਨੇ ਡਰਿੰਕ ਵੀ ਪੀ ਸਕਦਾ ਵਾ, ਬਿਕੋਜ਼ ਹੁਣ ਉਹ ਇਕੱਠੇ ਰਹਿ ਰਹੇ ਤੇ ਰੋਜ਼ ਉਹਨੂੰ ਅਬਜ਼ਰਵ ਕਰ ਰਹੀ ਹੈ. ਐਂਡ ਸ਼ੀ ਸੈਡ ਕਿ ਯੂ ਨੋ ਮੈਂ ਤਾਂ ਇੰਨਾ, ਮੈਂ ਤਾਂ ਸੋਚਦੀ ਸੀ ਕਿ ਜਦੋਂ ਇਹ ਫਰੈਂਡਸ ਨਾਲ ਜਾਂਦੇ ਆ ਬਸ 2-3 ਡਰਿੰਕ ਲਾਉਂਦੇ ਆ, ਪਰ ਮੈਨੂੰ ਤਾਂ ਹੁਣ ਪਤਾ ਲੱਗ ਰਿਹਾ ਵੀ ਇਹ ਤਾਂ ਇਹਨਾਂ ਨੂੰ ਡਰਿੰਕਿੰਗ ਪ੍ਰੋਬਲਮ ਹੋ ਸਕਦੀ ਆ. ਸੋ ਜੀ ਹਾਂ, ਜਦੋਂ ਅਸੀਂ ਨੇੜੇ ਰਹਿੰਦੇ ਹਾਂ ਸਾਡੇ ਅਸੀਂ ਇੱਕ ਦੂਜੇ ਵਿੱਚ ਵੱਜਦੇ ਵੀ ਜਾਣਾ ਵਾ,
ਰਾਈਟ ਸੋ ਐਵੇਂ ਤੁਸੀਂ ਕਹਿ ਸਕਦੇ ਸਾਡੇ ਜਿਹੜੇ ਮਾਨਸਿਕ ਵਿਚਾਰ ਆ ਉਹ ਵੀ ਇੱਕ ਦੂਜੇ ਚ ਜ਼ਿਆਦਾ ਵੱਜਦੇ ਆ ਸੋ ਜੇ ਤਾਂ ਉਹ ਚੰਗੇ ਵਿਚਾਰ ਹੋਣਗੇ ਤਾਂ ਵੱਜਣਗੇ ਤਾਂ ਚੰਗੀ ਚੀਜ਼ ਆ ਪਰ ਜੇ ਉਹ ਇੱਕ ਦੂਜੇ ਅਗੇਂਸਟ ਵਿਚਾਰ ਆ ਤੇ ਜਦੋਂ ਵੱਜਣਗੇ ਤਾਂ ਉਦੋਂ ਲੜਾਈ ਹੋਊਗੀ ਸੋ ਇਹ ਬੜਾ ਜ਼ਰੂਰੀ ਹੈ ਕਿ ਰਾਈਟ ਨਾਓ ਪਹਿਲਾਂ ਮੈਂ ਜਿਵੇਂ ਮੇਰੇ ਕੋਲ ਕਾਫੀ ਕਾਉਂਸਲਿੰਗ ਕਪਲਸ ਵੀ ਆ ਰਹੀ ਆ ਹੁਣ ਤੇ ਮੈਂ ਇਹ ਕਹਿ ਰਹੀ ਹਾਂ ਕਿ ਰਾਈਟ ਨਾਓ ਇਹ ਚੀਜ਼ ਨੂੰ ਸਮਝੋ ਕਿ ਅਸੀਂ ਇੱਕ ਵੱਡਾ ਮੁੱਦਾ ਨਹੀਂ ਹੱਲ ਕਰ ਸਕਦੇ ਫੋਰ ਐਗਜ਼ਾਮਪਲ ਜੇ ਇੱਕ ਯੂ ਨੋ ਇੱਕ ਵਾਈਫ ਸੋਚ ਰਹੀ ਹੈ ਕਿ ਮੇਰਾ ਹਸਬੈਂਡ ਡਰਿੰਕ ਬਹੁਤ ਪੀਂਦਾ ਵਾ ਤੇ ਮੈਨੂੰ ਤਾਂ ਲੱਗਦਾ ਮੈਰਿਜ ਜਾਂ ਗਾਂਹ ਚੱਲ ਪਾਊਗੀ ਉਦਾਂ ਦੇ ਜਿਹੜੇ ਫੈਸਲੇ ਉਹਨਾਂ ਨੂੰ ਥੋੜਾ ਜਿਹਾ ਹੋਲਡ ਤੇ ਪਾ ਦਿਓ ਉਹਨਾਂ ਨੂੰ ਥੋੜਾ ਪੌਜ਼ ਤੇ ਪਾ ਦਿਓ ਬਿਕਾਜ਼ ਇਹ ਟਾਈਮ ਨਹੀਂ ਹੈਗਾ ਕਿ ਅਸੀਂ ਵੱਡੇ ਵੱਡੇ ਫੈਸਲੇ ਯੂ ਨੋ ਜਾਓਗੇ ਕਿੱਧਰ ਤੁਸੀਂ ਕਿਸੇ ਨੂੰ ਛੱਡ ਕੇ ਰਾਈਟ ਨਾਓ ਬਿਕਾਜ਼ ਤੁਸੀਂ ਲੌਕਡ ਹੋ ਫੋਰਸਡ ਹੋ ਸਿਚੁਏਸ਼ਨ ਦੇ ਵਿੱਚ ਸੋ ਪਹਿਲਾਂ ਤਾਂ ਇਹ ਮੰਨੋ ਕਿ ਜਿਹੜੇ ਇੱਕ ਵੱਡੇ ਵੱਡੇ ਮੁੱਦੇ ਆ ਜਾਂ ਤੁਸੀਂ ਆਪਦੇ ਰਿਸ਼ਤਿਆਂ ਬਾਰੇ ਦੁਬਾਰਾ ਸੋਚ ਰਹੇ ਹੋ ਕਿ ਮੈਂ ਰਵਾਂ ਇਸ ਰਿਸ਼ਤੇ 'ਚ ਕਿ ਨਾ ਰਵਾਂ ਮੈਂ ਇਸ ਰਿਸ਼ਤੇ ਨੂੰ ਛੱਡਾਂ ਕਿ ਨਾ ਛੱਡਾਂ ਇਸ ਚੀਜ਼ ਨੂੰ ਥੋੜਾ ਹੋਲਡ ਤੇ ਪਾਓ ਇਸ ਚੀਜ਼ ਨੂੰ ਥੋੜਾ ਪੌਜ਼ ਤੇ ਪਾਓ ਇਹ ਨਾ ਸਮਝੋ ਕਿ ਜਸਟ ਬਿਕਾਜ਼ ਮੈਂ ਇੱਕ ਹਾਊਸ ਦੇ ਵਿੱਚ ਟਰੈਪਡ ਹਾਂ ਮੈਂ ਰਿਸ਼ਤੇ ਵਿੱਚ ਵੀ ਟਰੈਪਡ ਹਾਂ ਨੋ ਸੋ ਸਾਨੂੰ ਟਾਈਮ ਮਿਲੂਗਾ ਅਗਾਂਹ ਸਾਨੂੰ ਟਾਈਮ ਮਿਲੂ ਆਪਦੇ ਰਿਸ਼ਤਿਆਂ ਦੇ ਵਿੱਚ ਜ਼ਿਆਦਾ ਜਾਣ ਵਾਸਤੇ ਜਾਂ ਆਪਦੇ ਆਪ ਨੂੰ ਰਿਸ਼ਤਿਆਂ ਚੋਂ ਕੱਢਣ ਵਾਸਤੇ ਪਰ ਉਸ ਟਾਈਮ ਦੀ ਵੇਟ ਕਰੋ ਹਜੇ ਉਹ ਵਕਤ ਨਹੀਂ ਹੈਗਾ ਮੈਨੂੰ ਤੁਸੀਂ ਦੱਸ ਰਹੇ ਸੀ ਕਿ ਜੇ ਕੋਈ ਅਣਬਣ ਵੀ ਹੈ ਇਹਨਾਂ ਦਿਨਾਂ ਦੇ ਵਿੱਚ ਇਕੱਠੇ ਰਹਿਣ ਕਰਕੇ ਚੱਲ ਰਹੀ ਆ ਤਾਂ ਹੋਲਡ ਕਰਕੇ ਰੱਖਣਾ ਚਾਹੀਦਾ ਜੀ ਹਾਂ ਬਿਕਾਜ਼ ਰਾਈਟ ਨਾਓ ਜਿਹੜੀ ਸਿਚੁਏਸ਼ਨ ਦੇ ਵਿੱਚ ਅਸੀਂ ਯੂ ਨੋ ਮੈਂ ਬਹੁਤ ਘੱਟ ਕਲਾਇੰਟਾਂ ਨੂੰ ਕਹਿੰਦੀ ਹੁੰਦੀ ਹਾਂ ਕਿ ਤੁਸੀਂ ਸਟਕ ਹੋ ਮਹਿਸੂਸ ਦੇ ਬਿਕਾਜ਼ ਮੈਨੂੰ ਲੱਗਦਾ ਕਿ ਇੱਕ ਮਾਨਸਿਕ ਅਵਸਥਾ ਵਾ ਪਰ ਹੁਣ ਰਾਈਟ ਨਾਓ ਇਹ ਸਾਡੀ ਫਿਜ਼ੀਕਲ ਅਵਸਥਾ ਵਾ ਕਿ ਅਸੀਂ ਇਸ ਚੀਜ਼ ਦੇ ਵਿੱਚ ਸਟਕ ਹਾਂ ਸੋ ਜਿਹੜੇ ਵੀ ਤੁਹਾਡੇ ਯੂ ਨੋ ਜ਼ਿਆਦਾ ਵੱਡੇ ਡਿਸੀਜਨ ਆ ਲਾਈਫ ਤੇ ਜਾਂ ਜ਼ਿਆਦਾ ਵੱਡੇ ਤੇ ਤੁਸੀਂ ਉਹਨਾਂ ਟੋਪਿਕਸ ਤੇ ਨਾ ਗੱਲ ਕਰੋ ਐਂਡ ਉਹਨਾਂ ਨੂੰ ਥੋੜਾ ਹੋਲਡ ਤੇ ਪਾਓ ਐਂਡ ਜਦੋਂ ਇਹ ਯੂ ਨੋ ਹੋਪਫੁਲੀ ਜਦੋਂ ਵੀ ਇਹ ਆਪਣਾ ਖਤਮ ਹੁੰਦਾ ਐਂਡ ਤੁਸੀਂ ਉਦੋਂ ਉਹਨਾਂ ਨਾਲ ਡੀਲ ਕਰ ਸਕਦੇ ਹੋ ਬਿਕਾਜ਼ ਰਾਈਟ ਨਾਓ ਅਸੀਂ ਬਹੁਤ ਪਾਵਰਫੁਲ ਹਾਂ ਰਾਈਟ ਨਾਓ ਇਹ ਚੀਜ਼ਾਂ ਸਾਡੇ ਲਈ ਜ਼ਿਆਦਾ ਖਿਲਾਰਾ ਕ੍ਰੀਏਟ ਕਰਨਗੀਆਂ ਸਮੇਟਣ ਦੀ ਬਜਾਏ ਤੇ ਦੂਸਰਾ ਇਹ ਵੀ ਦੱਸੋ ਸਾਨੂੰ ਵੀ ਇਕੱਠੇ ਰਹਿੰਦੇ ਰਹਿੰਦੇ ਆ ਫਿਰ ਵੀ ਤੁਸੀਂ ਕਿਵੇਂ ਆਪਣੇ ਆਪ ਨਾਲ ਸਮਾਂ ਗੁਜ਼ਾਰ ਸਕਦੇ ਹੋ ਹਾਂਜੀ ਜੀ ਹਾਂ ਸੋ ਜਿਵੇਂ ਆਪਾਂ ਪਹਿਲਾਂ ਵੀ ਇੱਕ ਐਗਜ਼ਾਮਪਲ ਦੀ ਗੱਲ ਕੀਤੀ ਸੀਗੀ ਕਿ ਇਹ ਬੜਾ ਜ਼ਰੂਰੀ ਹੈ ਕਿ ਤੁਸੀਂ ਆਪਣੀ ਮਾਨਸਿਕ ਸਿਹਤ ਦਾ ਆਪਦੇ ਆਪ 'ਚ ਕਿਵੇਂ ਧਿਆਨ ਰੱਖਣਾ ਸੋ ਪਹਿਲਾਂ ਤਾਂ ਇਹ ਚੀਜ਼ ਹੈ ਕਿ ਜਿਹੜੀਆਂ ਵੀ ਚੀਜ਼ਾਂ ਤੁਹਾਨੂੰ ਮਾਨਸਿਕ ਲੈਵਲ 'ਤੇ ਚਾਹੀਦੀਆਂ ਜਦੋਂ ਇੱਕ ਪਰਿਵਾਰ ਦੇ ਵਿੱਚ ਰਹਿੰਦੇ ਹੋ ਬਿਕਾਜ਼ ਯੂ ਨੋ ਬਹੁਤ ਜ਼ਿਆਦਾ ਮੇਰੇ ਕੋਲ ਕੰਪਲੇਂਟਸ ਆ ਰਹੀਆਂ ਵਾ ਕਿ ਮੈਂ ਤਾਂ ਸੋਚਿਆ ਨਹੀਂ ਸੀ ਮੇਰਾ ਹਸਬੈਂਡ ਇੰਨਾ ਚਿਰ ਫੋਨ 'ਤੇ ਰਹਿੰਦਾ ਵਾ ਮੈਂ ਤਾਂ ਸੋਚਿਆ ਨਹੀਂ ਸੀ ਮੇਰਾ ਹਸਬੈਂਡ ਜਮਾਂ ਹੀ ਹੈਲਪਫੁਲ ਨਹੀਂ ਹੈਗਾ ਗਾ ਯੂ ਨੋ ਸਾਰਾ ਦਿਨ ਉਹ ਘਰੇ ਹੁੰਦੇ ਅਤੇ ਉਹਨਾਂ ਦਾ ਇਹ ਨਹੀਂ ਮਨ ਕਰਦਾ ਵੀ ਮੈਂ ਇਹਨਾਂ ਦੀ ਹੈਲਪ ਕਰਾਦਾ ਬਿਕਾਜ਼ ਮੈਂ ਸਾਰਾ ਦਿਨ ਕਿਚਨ ਦੇ ਵਿੱਚ ਹੁੰਦੀ ਹਾਂ ਐਂਡ ਬੱਚਿਆਂ ਦੀ ਜਿਵੇਂ ਟੇਕ ਕੇਅਰ ਕਰਦੇ ਸੋ ਇਹ ਬੜੀਆਂ ਨਵੀਆਂ ਚੀਜ਼ਾਂ ਉੱਭਰ ਕੇ ਆ ਰਹੀਆਂ ਵਾ ਯੂ ਨੋ ਪਹਿਲਾਂ ਅਸੀਂ ਇਸ ਕਲਚਰ ਇਸ ਚੀਜ਼ ਦੇ ਵਿੱਚ ਸਿਚੁਏਸ਼ਨ ਦੇ ਵਿੱਚ ਰਹੇ ਨਹੀਂ ਜਿੱਥੇ ਯੂ ਨੋ ਅਸੀਂ ਸਾਰਾ ਦਿਨ ਆਪਦੇ ਪਾਰਟਨਰ ਨੂੰ ਸੋਫੇ ਤੇ ਬੈਠਿਆ ਫੋਨ ਤੇ ਦੇਖਿਆ ਹੋਵੇ ਪਰ ਹੁਣ ਇਹ ਚੀਜ਼ਾਂ ਬਹੁਤ ਹੋ ਰਹੀਆਂ ਵਾ ਸੋ ਹਾਂਜੀ ਸੋ ਪਹਿਲਾਂ ਤਾਂ ਇਹ ਬੜਾ ਜ਼ਰੂਰੀ ਹੈ ਕਿ ਆਪਣੀ ਮਾਨਸਿਕ ਸਿਹਤ ਦਾ ਧਿਆਨ ਰੱਖਣ ਵਾਸਤੇ ਅਸੀਂ ਪਰਿਵਾਰ ਤੋਂ ਵਕਤ ਲੈਣਾ ਕਿਵੇਂ ਆ ਜਾਂ ਅਸੀਂ ਫੋਰ ਐਗਜ਼ਾਮਪਲ ਯੂ ਨੋ ਇੱਕ ਜੇ ਹਸਬੈਂਡ ਇੱਕ ਵਾਈਫ ਆਪਣੇ ਹਸਬੈਂਡ ਨੂੰ ਕਹਿ ਰਹੀ ਹੈ ਕਿ ਯੂ ਨੋ ਤੁਸੀਂ ਗਲਵਸ ਪਾਓ ਤੁਸੀਂ ਕਦੇ ਨਹੀਂ ਗਲਵਸ ਪਾਉਂਦੇ ਤੁਸੀਂ ਮਾਸਕ ਪਾਓ ਤੁਸੀਂ ਹਮੇਸ਼ਾ ਪਾਓ ਤੁਹਾਨੂੰ ਡਰ ਨਹੀਂ ਹੈਗਾ ਸਾਨੂੰ ਹੋ ਜੂਗਾ ਸਾਨੂੰ ਸਾਰਿਆਂ ਨੂੰ ਹੋ ਜੂਗਾ ਅਸੀਂ ਯੂ ਨੋ ਮੇਰੇ ਮਾਂ ਬਾਪ ਨੂੰ ਹੋ ਜੂਗਾ ਉਹਨਾਂ ਯੂ ਨੋ ਆਲਰੇਡੀ ਵਲਨਰੇਬਲ ਨੇ ਬਜਾਏ ਇਹ ਕਿ ਬਜਾਏ ਇਸ ਚੀਜ਼ ਨੂੰ ਇੱਕ ਵੱਖਰੀ ਸਟੋਰੀ ਬਣਾ ਕੇ ਆਪਦੇ ਪਾਰਟਨਰ ਨੂੰ ਦੱਸੋ ਸੋ ਫੋਰ ਐਗਜ਼ਾਮਪਲ ਇਹ ਕਹਿਣ ਦੀ ਬਜਾਏ ਤੁਸੀਂ ਇਹ ਕਹਿ ਸਕਦੇ ਹੋ ਕਿ ਮੈਂ ਸਮਝਦੀ ਹਾਂ ਕਿ ਤੁਹਾਡਾ ਆਪਣਾ ਕੋਪਿੰਗ ਮੈਕਨਿਜ਼ਮ ਆ ਪਰ ਜਦੋਂ ਤੁਸੀਂ ਗਲਵਸ ਤੇ ਜਦੋਂ ਤੁਸੀਂ ਮਾਸਕ ਨਹੀਂ ਪਾਉਂਦੇ ਮੈਨੂੰ ਡਰ ਲੱਗਦਾ ਵਾ ਜਦੋਂ ਅਸੀਂ ਸਟੋਰਸ ਦੇ ਵਿੱਚ ਜਾਂਦੇ ਹਾਂ ਐਂਡ ਤੁਸੀਂ ਗਲਵਸ ਨਹੀਂ ਪਾਉਂਦੇ ਮੈਨੂੰ ਡਰ ਲੱਗਦਾ ਮੈਂ ਐਂਕਸ਼ੀਅਸ ਹੋ ਜਾਂਦੀ ਹਾਂ ਐਂਡ ਕਈ ਵਾਰ ਮੈਨੂੰ ਰਾਤ ਨੂੰ ਡਰਾਉਣੇ ਡਰਾਉਣੇ ਸੁਪਨੇ ਵੀ ਆਉਂਦੇ ਆ ਕਿ ਸਾਨੂੰ ਹੋ ਗਿਆ ਇਹ ਚੀਜ਼ ਸੋ ਮੈਨੂੰ ਪਤਾ ਤੁਸੀਂ ਮੇਰੀ ਕੇਅਰ ਕਰਦੇ ਹੋ ਐਂਡ ਮੇਰੀ ਇਸ ਕੇਅਰ ਦੇ ਵਿੱਚੋਂ ਜੇ ਤੁਸੀਂ ਮੇਰੀ ਇਹ ਗੱਲ ਮੰਨ ਲਓ ਕਿ ਤੁਸੀਂ ਮਾਸਕ ਤੇ ਗਲਵਸ ਪਾਓ ਤਾਂ ਜੋ ਮੈਨੂੰ ਐਂਗਜ਼ਾਇਟੀ ਨਾ ਹੋਵੇ ਇਹ ਬੜਾ ਵੱਖਰਾ ਫਰੇਮਵਰਕ ਆ ਜਦੋਂ ਤੁਸੀਂ ਕਿਸੇ ਤੋਂ ਮੰਗਦੇ ਹੋ ਇਸ ਚੀਜ਼ ਦਾ ਸੋ ਦੂਸਰਾ ਇਨਸਾਨ ਵੀ ਇਸ ਚੀਜ਼ ਨੂੰ ਮੋਰ ਰਿਸੈਪਟਿਵ ਹੁੰਦਾ ਪਰ ਜੇ ਤੁਸੀਂ ਇਹ ਮੰਗੋ ਕਿ ਤੁਸੀਂ ਤਾਂ ਕਦੇ ਨਹੀਂ ਮੇਰੀ ਆਖੇ ਲੱਗਦੇ ਤੁਸੀਂ ਕਦੇ ਨਹੀਂ ਅੱਜ ਤੱਕ ਮੇਰੇ ਆਖੇ ਲੱਗੇ ਨਾ ਤੁਸੀਂ ਲੱਗਣਾ ਵਾ ਗਾ ਪਹਿਲਾਂ ਵੀ ਮੈਂ ਤੁਹਾਨੂੰ ਇੰਨੀਆਂ ਚੀਜ਼ਾਂ ਕਹੀਆਂ ਉਹ ਵੀ ਨਹੀਂ ਤੁਸੀਂ ਇਹ ਸਿਚੁਏਸ਼ਨ ਇਸ ਸਟੋਰੀ ਨਾਲ ਤੁਹਾਡਾ ਪਾਰਟਨਰ ਘੱਟ ਰਿਸਪੋਂਸਿਵ ਬਣੂਗਾ ਉਹ ਘੱਟ ਤੁਹਾਡੇ ਨਾਲ ਕੋਲੈਬੋਰੇਟ ਕਰਨਗੇ ਸੋ ਅਸੀਂ ਆਪਦੀਆਂ ਲੋੜਾਂ ਨੂੰ ਪੁੱਛਣਾ ਕਿਵੇਂ ਆ ਸੋ ਫੋਰ ਐਗਜ਼ਾਮਪਲ ਜੇ ਤੁਸੀਂ ਇਕੱਲੇ ਵੀ ਜਾਣਾ ਵਾਕ ਕਰਨ ਤੇ ਯੂ ਨੋ ਆਪਦੇ ਪਰਿਵਾਰ ਨੂੰ ਸਿੰਪਲੀ ਕਹਿਣਾ ਕਿ ਮੈਂ ਸਾਰਾ ਦਿਨ ਤੁਹਾਡੇ ਲਈ ਖਾਣਾ ਬਣਾਉਣੀ ਆ ਮੈਂ ਸਾਰਾ ਦਿਨ ਬੱਚਿਆਂ ਨੂੰ ਹੋਮਵਰਕ ਕਰਵਾਉਣੀ ਆ ਮੈਂ ਸਾਰਾ ਦਿਨ ਕੰਮ ਕਰਦੀ ਹਾਂ ਘਰੇ ਮੈਨੂੰ ਮਾਨਸਿਕ ਬ੍ਰੇਕ ਚਾਹੀਦੀ ਆ ਮੇਰੇ ਦਿਮਾਗ ਨੂੰ ਬ੍ਰੇਕ ਚਾਹੀਦੀ ਆ ਤਾਂ ਜੋ ਵਾਪਸ ਆ ਕੇ ਫਿਰ ਮੈਂ ਖੁਸ਼ੀ ਖੁਸ਼ੀ ਚੀਜ਼ਾਂ ਕਰ ਸਕਾਂ ਸੋ ਯੂ ਨੋ ਮੇ ਬੀ ਵਾਕ ਤੇ ਜਾਣਾ ਇਕੱਲੇ ਆਪਦੇ ਆਪ 'ਚ ਜਾਂ ਇਕੱਲੇ ਕਮਰੇ ਦੇ ਵਿੱਚ ਬੈਠਣਾ ਜਾਂ ਆਪਦੀ ਗਾਰਡਨ ਦੇ ਵਿੱਚ ਜਿੱਥੇ ਵੀ ਇਕੱਲੇ ਬੈਠਣਾ ਜਾਂ ਆਪਦੀ ਫਰੈਂਡ ਨਾਲ ਫੋਨ 'ਤੇ ਕਿਸੇ ਨਾਲ ਗੱਲ ਕਰਨੀ ਜਿਹਦੇ ਨਾਲ ਤੁਹਾਨੂੰ ਕਨੈਕਸ਼ਨ ਮਿਲਦਾ ਹੋਵੇ ਜਾਂ ਤੁਹਾਡਾ
ਤੁਹਾਡਾ ਮਾਨਸਿਕ ਜਿਹੜਾ ਕਨੈਕਟ ਜੁੜਦਾ ਹੋਵੇ ਤਾਂ ਜੋ ਤੁਸੀਂ ਲਾਈਟ ਥੋੜਾ ਫੀਲ ਕਰੋ, ਬਿਕਾਜ਼ ਇਹ ਬੜਾ ਜ਼ਰੂਰੀ ਹੈ ਕਿ ਤੁਸੀਂ ਆਪਦੇ ਮਾਨਸਿਕ ਦੇ ਜੱਗ ਭਰੋ ਤੇ ਫਿਰ ਉਹਨਾਂ ਰਿਸ਼ਤਿਆਂ ਦੇ ਵਿੱਚ ਆਵੋ, ਫਿਰ ਉਹਨਾਂ ਰਿਸ਼ਤਿਆਂ ਪ੍ਰਤੀ ਡਿਊਟੀਜ਼ ਕਰੋ, ਚਾਹੇ ਤੁਸੀਂ ਇੱਕ ਹਸਬੈਂਡ ਹੋ ਚਾਹੇ ਤੁਸੀਂ ਇੱਕ ਵਾਈਫ ਹੋ, ਐਂਡ ਫਿਰ ਤੁਸੀਂ ਆਪਦਾ ਮਾਨਸਿਕ ਜੱਗ ਭਰੋ, ਫਿਰ ਵਾਪਸ ਉਹਨਾਂ ਰਿਸ਼ਤਿਆਂ ਦੇ ਵਿੱਚ ਆਵੋ। ਸੋ ਥੋੜਾ ਸਰਕਲ ਤੇ ਬੈਲੈਂਸ। ਹਾਂਜੀ ਤੇ ਬਲਵਿੰਦਰ ਜੀ, ਹੁਣ ਇਹ ਵੀ ਇੱਕ ਗੱਲ ਨਵੀਂ ਸੀ ਬਹੁਤ ਸਾਰੇ ਕਪਲਸ ਲਈ, ਕਿਉਂਕਿ ਪਹਿਲਾਂ ਉਹ ਕੰਮਾਂ ਕਾਰਾਂ 'ਤੇ ਚਲੇ ਜਾਂਦੇ, ਬੱਚੇ ਜਾਂ ਤਾਂ ਡੇ ਕੇਅਰ 'ਚ ਹੁੰਦੇ ਜਾਂ ਦਾਦਾ ਦਾਦੀ ਕੋ ਹੁੰਦੇ ਜਾਂ ਸਕੂਲ ਚਲੇ ਜਾਂਦੇ। ਹੁਣ ਜਿੱਥੇ ਕਪਲਸ ਆਪ ਇਕੱਠੇ ਰਹਿ ਰਹੇ ਆ, ਨਾਲ ਬੱਚੇ ਵੀ ਆ, ਔਰ ਕਈ ਵਾਰੀ ਚੀਕ ਝਿਹਾੜਾ ਵੀ ਪੈਂਦਾ ਰਹਿੰਦਾ ਸਾਰਾ ਸਾਰਾ ਦਿਨ, ਜਦਕਿ ਤੁਸੀਂ ਆਪਣੀ ਟ੍ਰੈਂਕੁਐਲਿਟੀ ਦੇ ਵਿੱਚ ਕੰਮ ਕਰਨ ਗਿੱਜੇ ਵਿੱਚ ਦਫ਼ਤਰ ਜਾਂਦੇ ਸੀ, ਉੱਥੇ ਤੁਹਾਡਾ ਆਪਣਾ ਕਮਰਾ ਸੀ, ਤੁਸੀਂ ਉੱਥੇ ਕੰਮ ਕਰਦੇ ਸੀ। ਹੁਣ ਇਹ ਸਿਚੁਏਸ਼ਨ ਨੇ ਵੀ ਕੀ ਕਿਸਮ ਦੀਆਂ ਰਿੰਕਲਸ ਪੈਦਾ ਕਰਤੀਆਂ ਨੇ, ਇਹਦੇ ਨਾਲ ਕਿਵੇਂ ਡੀਲ ਕੀਤਾ ਜਾਏ? ਜੀ ਹਾਂ, ਯੂ ਨੋ ਬਹੁਤ ਲੋਕੀ ਕਹਿ ਰਹੇ ਨੇ ਆਨਲਾਈਨ, ਕਹਿੰਦੇ ਕਿ ਟੀਚਰਾਂ ਦੀ ਤਨਖਾਹ ਡਬਲ ਕਰ ਦੇਣੀ ਚਾਹੀਦੀ ਆ, ਕਿਉਂਕਿ ਬੱਚੇ ਸਾਂਭਣਾ ਬਹੁਤ ਔਖਾ ਕੰਮ, ਸੋ ਇਹ ਵੀ ਬੜੀ ਵੱਡੀ ਹੋ ਰਹੀ ਹੈ। ਸੋ ਹੋਪਫੁਲੀ ਯੂ ਨੋ ਟੀਚਰਸ ਨੂੰ ਇਸ ਚੀਜ਼ ਦਾ ਕ੍ਰੈਡਿਟ ਮਿਲ ਜੂਗਾ। ਪਰ ਜੀ ਹਾਂ, ਸੋ ਪਹਿਲਾਂ ਤਾਂ ਇਸ ਚੀਜ਼ ਦੇ ਅਵੇਅਰ ਬਣੋ ਕਿ ਇਹ ਔਖਾ ਵਾ ਜਿਹੜਾ ਆਪਾਂ ਜਿਸ ਸਿਚੁਏਸ਼ਨ ਦੇ ਵਿੱਚ ਰਹਿ ਰਹੇ ਹੋ ਨਾ, ਇਹ ਔਖੀ ਆ। ਇੱਕ ਸਾਡੀ ਇਕੱਲਿਆਂ ਦੀ ਨਹੀਂ, ਇੱਕ ਹਰ ਇੱਕ ਦੀ ਔਖੀ ਆ, ਇੱਕ ਕਲੈਕਟਿਵ ਅਨਸਰਟਨਟੀ ਐਂਡ ਕਲੈਕਟਿਵ ਗਰੀਫ ਆ। ਸੋ ਇਹ ਨਹੀਂ ਹੈਗਾ ਕਿ ਮੈਂ ਇਸ ਚੀਜ਼ ਚੋਂ ਨਿਕਲ ਰਹੀ ਹਾਂ ਅਤੇ ਮੇਰੇ ਜਿਹੜੇ ਨਾਲ ਦੇ ਗੁਆਂਢੀ ਉਹਨਾਂ ਦੇ ਤਾਂ ਬੜੇ ਵਧੀਆ ਬੱਚੇ ਬਾਹਰ ਖੇਡਦੇ ਫਿਰਦੇ, ਉਹਨਾਂ ਤੋਂ ਕੋਈ ਪ੍ਰੋਬਲਮ ਨਹੀਂ ਦਿੰਦੇ। ਸਾਰੇ ਹੀ ਬੱਚੇ, ਸਾਰੇ ਘਰਾਂ ਦਾ ਜਿਹੜਾ ਮਾਹੌਲ ਆ ਇੱਦਾਂ ਦਾ ਬਣਿਆ ਹੋਇਆ। ਸੋ ਥੋੜੀਆਂ ਆਪਦੀਆਂ ਬਾਉਂਡਰੀਜ਼ ਡਿਜ਼ੋਲਵ ਕਰੋ, ਯੂ ਨੋ, ਜਿਵੇਂ ਫੋਰ ਐਗਜ਼ਾਮਪਲ ਕਈ ਵਾਰ ਤੁਹਾਨੂੰ ਹੁੰਦਾ ਕਿ ਸਿਰਫ ਮੇਰਾ ਹਸਬੈਂਡ ਜਾਂ ਮੇਰਾ ਬੱਚਾ ਸਿਰਫ ਇੱਕ ਡਾਇਨਿੰਗ ਟੇਬਲ 'ਤੇ ਹੀ ਬੈਠ ਕੇ ਰੋਟੀ ਖਾਵੇ, ਯੂ ਨੋ, ਜਾਂ ਯੂ ਨੋ ਮੇਰਾ ਬੱਚਾ ਇਹ ਟੋਆਏ ਸਿਰਫ ਇੱਥੇ ਹੀ ਰੱਖੇ। ਸੋ ਡਿਜ਼ੋਲਵਿੰਗ ਬਾਉਂਡਰੀਜ਼ ਦਾ ਮਤਲਬ ਹੈ ਕਿ ਜਿਹੜੀਆਂ ਚੀਜ਼ਾਂ ਤੁਸੀਂ ਪਹਿਲਾਂ ਪ੍ਰੈਕਟਿਸ ਕਰਦੇ ਹੁੰਦੇ ਸੀ ਨੋਰਮਲ ਲਾਈਫ ਦੇ ਵਿੱਚ, ਉਦੋਂ ਇੱਦਾਂ ਵੀ ਹੁੰਦਾ ਸੀ ਕੋਈ ਘਰੇ ਨਾ ਜੇ, ਹੁਣ ਤਾਂ ਆਪਾਂ ਨੂੰ ਇਹ ਵੀ ਆ ਖੈਰ ਘਰੇ ਕੋਈ ਨਹੀਂ ਆ ਰਿਹਾ ਗਾ, ਯੂ ਨੋ, ਜੇ ਇੱਧਰ ਉੱਧਰ ਵੀ ਚੀਜ਼ਾਂ ਪਈਆਂ। ਸੋ ਥੋੜ੍ਹਾ ਉਸ ਚੀਜ਼ 'ਤੇ ਡਿਜ਼ੋਲਵ ਕਰਨਾ ਬਾਉਂਡਰੀਜ਼। ਬਾਕੀ ਯੂ ਨੋ ਇੱਕ ਪਲੇ ਟਾਈਮ ਆ, ਇੱਕ ਬੱਚਿਆਂ ਨਾਲ ਆਪਾਂ ਪਲੇ ਕਰ ਸਕਦੇ ਹਾਂ ਜਿਹੜਾ ਕਿ ਅਸੀਂ ਨੋਰਮਲ ਲਾਈਫ ਦੇ ਵਿੱਚ ਨਹੀਂ ਕਰ ਸਕਦੇ। ਅਸੀਂ ਕਿੰਨੇ ਕਲਾਇੰਟ ਮੇਰੇ ਕੋਲ ਆਉਂਦੇ, ਉਹ ਕਹਿੰਦੇ ਕਿ ਦੇਖੋ ਜਿਹੜੀਆਂ ਤੁਸੀਂ ਕਾਉਂਸਲਿੰਗ ਕਹਿੰਦੇ ਆ ਜਾਂ ਜਿਹੜੀਆਂ ਤੁਸੀਂ ਯੂ ਨੋ ਐਕਸਰਸਾਈਜ਼ ਸਾਨੂੰ ਦੱਸਦੇ ਆ, ਟਾਈਮ ਹੀ ਨਹੀਂ ਹੈਗਾ ਸਾਡੇ ਕੋਲ ਬੱਚਿਆਂ ਨਾਲ ਕਰਨ ਦਾ। ਆਈ ਮੀਨ ਕੰਮ ਤੋਂ ਆਈ ਦਾ, ਥੱਕੇ ਹੋਈ ਦਾ, ਪਰ ਇਹ ਇਹ ਆਈ ਮੀਨ ਹੁਣ ਤਾਂ ਸਾਡੇ ਕੋਲ ਟਾਈਮ ਹੀ ਟਾਈਮ ਆ। ਸੋ ਜਸਟ ਥੋੜਾ ਪਲੇਨੈਸ ਆਪਦੇ ਵਿੱਚ ਵੀ ਐਡ ਕਰਨੀ ਹੈ ਨਾ, ਆਪਦੇ ਬੱਚਿਆਂ ਵਿੱਚ ਵੀ ਐਡ ਕਰਨੀ ਹੈ, ਥੋੜੀਆਂ ਬਾਉਂਡਰੀਜ਼ ਡਿਸੋਲਵ ਕਰ ਲਓ, ਬਾਕੀ ਐਕਸਪੈਕਟੇਸ਼ਨ ਨੂੰ ਥੱਲੇ ਕਰੋ। ਸੋ ਜ਼ਰੂਰੀ ਨਹੀਂ ਇਸ ਵਾਰ ਤੁਹਾਡਾ ਬੱਚਾ ਇਹ ਹੀ ਲੈ ਕੇ ਆਵੇ, ਯੂ ਨੋ, ਇਟਸ ਓਕੇ ਜੇ ਉਹਦੀ ਬੀ ਵੀ ਆ ਜਾਂਦੀ ਹੈ, ਜੇ ਉਹਦੀ ਸੀ ਪਲੱਸ ਵੀ ਆ ਜਾਂਦੀ ਆ। ਸੋ ਐਸ ਲੌਂਗ ਐਸ ਥੋੜਾ ਉਹ ਆਪਦੇ ਰੈਗੂਲਰ ਬੇਸਿਸ ਤੇ ਕੋਈ ਆਪਦਾ ਯੂ ਨੋ ਸਕੂਲ ਦੇ ਵਿੱਚ ਇੰਟਰੈਕਟ ਰਵੇ, ਪਰ ਆਪਦੀਆਂ ਐਕਸਪੈਕਟੇਸ਼ਨ ਥੋੜੀਆਂ ਲੋਅਰ ਕਰਨੀਆਂ, ਥੋੜੀਆਂ ਬਾਉਂਡਰੀਜ਼ ਡਿਸੋਲਵ ਕਰਨੀ ਆਪਣੇ ਬੱਚਿਆਂ ਲਈ ਵੀ, ਆਪਣੇ ਜਿਹੜੇ ਹੋਰ ਘਰ ਦੇ ਨਾਲ ਲੋਕੀ ਰਹਿ ਰਹੇ ਉਹਨਾਂ ਲਈ ਵੀ ਡਿਸੋਲਵ ਕਰਨੀ ਆ। ਹੋਰ ਕੀ ਕੀਤਾ ਜਾ ਸਕਦਾ ਜਿਹਦੇ ਨਾਲ ਜਿਹੜੇ ਕਨਫਲਿਕਟਸ ਨੇ ਪਲਵਿੰਦਰ ਜੀ ਉਹ ਅਵੋਇਡ ਹੋ ਸਕਣ, ਪਹਿਲਾਂ ਹੀ ਅਵੋਇਡ ਹੋ ਜਾਣ, ਕਨਫਲਿਕਟ ਆਵੇ ਹੀ ਨਾ। ਜਦੋਂ ਕਨਫਲਿਕਟ ਆ ਜਾਂਦਾ ਫਿਰ ਆਰਗੂਮੈਂਟ ਜਿੱਤਣ ਦੀ ਰੇਸ ਲੱਗ ਜਾਂਦੀ ਹੈ, ਉਹਦੇ ਨਾਲ ਕਈ ਹੋਰ ਕੰਪਲੀਕੇਸ਼ਨਸ ਪੈਦਾ ਹੋ ਜਾਂਦੀਆਂ ਨੇ। ਅਵੋਇਡ ਕਿਵੇਂ ਕਰੀਏ ਕਨਫਲਿਕਟਸ? ਹਾਂਜੀ, ਪਹਿਲਾਂ ਤਾਂ ਇਹ ਹੈ ਕਿ ਜਦੋਂ ਵੀ ਤੁਹਾਡੇ ਭਾਵਕ ਐਕਸਪੀਰੀਅੰਸ ਆਉਂਦੇ ਆ, ਤੁਹਾਨੂੰ ਆਪਦੇ ਆਪ 'ਚ ਅਵੇਅਰਨੈਸ ਆ ਜਾਂਦੀ ਹੈ। ਕਈ ਵਾਰ ਔਖਾ ਵਾ, ਕਈ ਵਾਰ ਇਹਨਾਂ ਨੂੰ ਤੁਸੀਂ ਸਟੋਪ ਨਹੀਂ ਕਰ ਸਕਦੇ ਸਮ ਆਫ ਦਾ ਟਾਈਮ। ਐਂਡ ਹੈਲੋ ਜੀ, ਹੈਲੋ, ਹਾਂਜੀ। ਸੋ ਕਈ ਵਾਰ ਇਹਨਾਂ ਨੂੰ ਤੁਸੀਂ ਸਟੋਪ ਨਹੀਂ ਕਰ ਸਕਦੇ ਆਪਦੇ ਟਾਈਮ ਤੇ, ਕਈ ਵਾਰ ਯੂ ਨੋ ਜਦੋਂ ਤੁਸੀਂ ਚਾਰ ਬੱਚਿਆਂ ਦੇ ਨਾਲ ਘੇਰੇ ਹੋਏ ਹੋ, ਇੱਕ ਪਾਰਟਨਰ ਦੇ ਨਾਲ ਘੇਰੇ ਹੋ, ਐਂਡ ਤੁਹਾਡੇ ਇਨ ਲਾਜ ਨੇ, ਐਂਡ ਤੁਸੀਂ ਸਾਰਿਆਂ ਲਈ ਖਾਣਾ ਬਣਾ ਰਹੇ ਹੋ, ਫਿਰ ਕਿਸੇ ਲਈ ਪਸੰਦ ਨਹੀਂ, ਐਂਡ ਇਹ ਜਿਹੜੀਆਂ ਭਾਵੁਕ ਚੀਜ਼ਾਂ ਵਾ ਆ ਸਕਦੀਆਂ ਵਾ, ਪਰ ਇਹਨਾਂ ਨੂੰ ਅਵੇਅਰ ਬਣਨਾ ਕਿ ਹੁਣ ਮੈਂ ਭਾਵਨਾਵਾਂ ਦੇ ਵਿੱਚ ਆ, ਹੁਣ ਮੈਂ ਭਾਵੁਕ ਐਕਸਪੀਰੀਅੰਸਿਸ ਦੇ ਵਿੱਚ ਆ। ਸੋ ਫਸਟ ਆਫ ਆਲ ਟਿਪ ਮੈਂ ਦੇਣਾ ਚਾਹੂੰਗੀ ਕਿ ਰਾਈਟ ਨਾ ਜਦੋਂ ਅਸੀਂ ਸਟ੍ਰੈਸ 'ਚ ਹੁੰਦੇ ਨਾ, ਸਾਡੀ ਜਿਹੜੀ ਜ਼ਿੰਦਗੀ ਦਾ ਸਾਡੀ ਮਾਨਸਿਕਤਾ ਜ਼ਿਆਦਾ ਨੈਗੇਟਿਵ ਵੱਲ ਜਾਂਦੀ ਹੈ। ਸੋ ਬਹੁਤ ਲੋਕੀ ਹੁਣ ਆਪਦੇ ਘਰਾਂ 'ਚ ਬੈਠੇ ਆਪਦੀਆਂ ਨੈਗੇਟਿਵ ਚੀਜ਼ਾਂ ਗਿਣ ਰਹੇ ਆ ਵੀ ਸਾਡੇ ਘਰ ਸਰ ਮੇਰੇ ਕੋਲ ਵਾਈਫ ਵੀ ਚੰਗੀ ਨਹੀਂ ਹੈਗੀ, ਮੇਰਾ ਬੱਚਾ ਵੀ ਚੰਗਾ ਨਹੀਂ ਹੈਗਾ, ਫਲਾਣੇ ਟਾਈਮ ਵੀ ਮੈਨੂੰ ਘਾਟਾ ਪਿਆ ਸੀਗਾ, ਫਲਾਣੇ ਟਾਈਮ ਫਲਾਣੇ ਨੇ ਮੈਨੂੰ ਬੁਲਾਇਆ ਨਹੀਂ ਸੀ ਆਪਣੇ ਵਿਆਹ 'ਤੇ ਫਲਾਣੇ। ਸੋ ਸਾਡੀ ਜਿਹੜੀ ਟੈਂਡੈਂਸੀ ਆ ਮਾਨਸਿਕਤਾ ਦੀ ਉਹ ਨੈਗੇਟਿਵ ਵੱਲ ਜ਼ਿਆਦਾ ਝੁਕਦੀ ਹੈ ਜਦੋਂ ਅਸੀਂ ਇੱਕ ਕ੍ਰਾਈਸਿਸ 'ਚ ਹੁੰਦੇ ਹਾਂ। ਸੋ ਯੂ ਨੋ ਇਹ ਨੋਰਮਲ ਆ, ਕੋਈ ਵੀ ਕ੍ਰਾਈਸਿਸ ਦੇ ਵਿੱਚ ਸਾਨੂੰ ਸਾਰੀਆਂ ਨੈਗੇਟਿਵ ਚੀਜ਼ਾਂ ਜ਼ਿਆਦਾ ਯਾਦ ਆਉਂਦੀਆਂ, ਘਰ ਦੇ ਵਿੱਚ ਜਿਹੜੀਆਂ ਸਾਡੇ ਨਾਲ ਪਿੱਛੇ ਵੀ ਹੋਈਆਂ ਕੀਤੀਆਂ ਵਾ ਉਹ ਸਾਨੂੰ ਯਾਦ ਆਉਂਦੀਆਂ। ਸੋ ਇਸ ਚੀਜ਼ ਦੇ ਅਵੇਅਰ ਬਣ ਕੇ ਆਪਦੀ ਜਿਹੜੀ ਸ਼ਿਫਟ ਆਪਦਾ ਜਿਹੜਾ ਮਾਇੰਡ ਸੈਟ ਇੱਕ ਪੋਜ਼ਿਟਿਵ ਵੱਲ ਸ਼ਿਫਟ ਕਰਨਾ, ਯੂ ਨੋ, ਬਹੁਤ ਚੀਜ਼ਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਪੋਜ਼ਿਟਿਵ ਵੀ ਹੋ ਰਹੀਆਂ ਰਾਈਟ ਨਾਓ ਜੇ ਤੁਸੀਂ ਉਹਨਾਂ ਨੂੰ ਤੁਸੀਂ ਦੇਖੋ। ਸੋ ਫੋਰ ਐਗਜ਼ਾਮਪਲ ਜੇ ਤੁਸੀਂ ਦੇਖੋ ਕਿ ਰਾਈਟ ਨਾਓ ਯੂ ਨੋ ਮੇਰੇ ਬੱਚਿਆਂ ਤੇ ਸਾਡੇ ਤੇ ਕੋਈ ਪ੍ਰੈਸ਼ਰ ਨਹੀਂ ਹੈਗਾ ਬਾਹਰਲਾ, ਬਾਹਰ ਦਾ ਅਸੀਂ ਆਪਦੇ ਘਰ ਦੇ ਵਿੱਚ ਇੱਕ ਦੂਜੇ ਨਾਲ ਟਾਈਮ ਸਪੈਂਡ ਕਰ ਸਕਦੇ ਹਾਂ, ਮੈਂ ਆਪਣੇ ਬੱਚਿਆਂ ਬਾਰੇ ਬਹੁਤ ਕੁਛ ਸਿੱਖ ਸਕਦਾ ਵਾਂ,
ਐਂਡ ਯੂ ਨੋ ਮੈਡੀਕਲ ਸਾਰੇ ਜਿਹੜੇ ਯੂ ਨੋ ਮੈਡੀਕਲ ਵਰਕਰਸ ਨੇ ਉਹ ਸਾਡੀ ਵੱਧ ਤੋਂ ਵੱਧ ਮਦਦ ਕਰ ਰਹੇ ਨੇ, ਗਵਰਨਮੈਂਟ ਵੱਧ ਤੋਂ ਵੱਧ ਮਦਦ ਕਰ ਰਹੀ ਆ ਤਾਂ ਜੋ ਅਸੀਂ ਵੱਧ ਤੋਂ ਵੱਧ ਆਈਸੋਲੇਸ਼ਨ ਚ ਰਹਿ ਕੇ ਇਸ ਚੀਜ਼ ਨੂੰ ਛੇਤੀ ਯੂ ਨੋ ਇਸ ਚੀਜ਼ ਨੂੰ ਪਾਰ ਹੋ ਸਕੀਏ। ਹੋਰ ਵੀ ਬਹੁਤ ਪੋਜ਼ਿਟਿਵ ਚੀਜ਼ਾਂ ਤੁਸੀਂ ਗਿਣ ਸਕਦੇ ਹੋ ਜੋ ਰਾਈਟ ਨਾਓ ਤੁਹਾਡੀ ਲਾਈਫ 'ਚ ਹੋ ਰਹੀਆਂ, ਬਿਕਾਜ਼ ਤੁਹਾਡਾ ਫੋਕਸ ਨਹੀਂ ਜਾ ਰਿਹਾ ਤੇ ਤੁਹਾਨੂੰ ਲੱਗਦਾ ਸਾਰਾ ਕੁਝ ਨੈਗੇਟਿਵ ਆ। बिना बाहरली कोई एक्टिविटी नू सोचे हुए सो एक तो यह चीज है कि अपने आप नू एक पॉजिटिव साइड भी नोटिस करनी, उहदे नाल कॉन्फ्लिक्ट घट होणगे क्योंकि तुहाडे मन नैगेटिविटी च नहीं जाऊगा। दूसरा अप्रीशिएट करना एक दूजे नू घर दे विच, सो फॉर एग्जाम्पल जे थोड़ी वाइफ ने या थोड़े हसबेंड ने घर की क्लीनअप की भी आ एंड तुसी उह नोटिस करो कि यू नो थैंक यू सो मच, तुसी बहुत मेहनती हो, तुसी बहुत हार्ड वर्किंग हो, तुसी बहुत केयरिंग हो, इंस्टेड एक बिहेवियर से कह देना कि बहुत वधिया क्लीनअप हुई है उन्हां दा ट्रेट बना दो। सो फॉर एग्जाम्पल थोड़ी वाइफ थोड़े लिए कुक कर रही है बहुत घंटे यू नो किचन स्पेंड कर रही है एंड इंस्टेड ऑफ की फूड वधिया कहना यू नो तुसी बहुत केयर टेक करो, तुसी बहुत वधिया केयर टेक करो, तुसी बहुत वधिया कुक हो एंड तुसी बहुत ध्यान रखते हो साडे परिवार का। सो निक्कियां निक्कियां गल्लां आपदी जिंदगी दे विच नोटिस करनियां जो असीं एक दूजे लई कर रहे हां राइट नाउ। अच्छा होर एक सिचुएशन पैदा हुंदी रही कि जदों कितें खुदा ना खासता कपल्स दी आर्गूमेंट हो जाए तां उस तकरार तों बाद एक जना फौरन एकदम तूफान की तरह बाहर निकलना, दरवाजा पटका के मारना, कार लेके चले जाना। हुण इस सिचुएशन दे विच यू कैंट स्टॉर्म आउट, तुहानू अंदर ही रहना पैना और तुहानू उत्थे उस सिचुएशन दे नाल लिव करना पैना। सो इस तरह मैं देखिया कि कई सियाने कपल्स दे विच एक जना ना दूसरे नू जे आर्गूमेंट हो भी जावे तो आर्गूमेंट उहनू विन कर लैण दिंदा, जान के लूज कर जांदा ताकि घर च शांति बनी रहे। लड़ाई नू छड्ड के भज जो एंड विच इज टाइम आउट विच इज ओके, पर यू नो मोस्ट लोकी कारां दे विच बैठे भी लड़दे आ। यू नो जदों तुसी किसे हाईवे ते जाने हुंदे आ ते हसबैंड वाइफ दी लड़ाई हो जाए फिर भी उत्थे ट्रैप हो, तुसीं फिर भी नहीं किसी पास जा सकते राइट। सो इह जिहियां बहुत सिचुएशन आउंदियां, टाइम आउट लैना चंगी गल आ जदों तुसीं इक भावक तौर ते ट्रिगर्ड होवो, तुहानूं लगे कि हुण मैथों उच्ची बोलिया जाऊगा या मैनूं कंप्लेन यू नो मैं ज्यादा हार्म कर सकदा वां फिजिकल लैवल ते मानसिक लैवल ते किसी ते। टाइम आउट लैना कोई माड़ी चीज़ नहीं एंड टाइम आउट तुसीं हुण भी लै सकदे हो, आपदे गार्डन दे विच जा सकदे हो, आपदे ड्राइव विच वॉक कर सकदे हो, नेड़े तेड़े वॉक कर सकदे हो। जरूरी नहीं तुसीं कार, तां असीं पहलां भी कहिंदे आ कि तुहानूं ड्राइव नहीं करनी चाहीदी जदों तुसीं इन्ने ट्रिगर्ड होवो गुस्से च होवो, क्योंकि कई बार यू नेवर नो कोई चीज़ां तुहाडे मूहरे तुसीं कर सकदे हो। सो टाइम आउट लैना, एक वॉक लै सकदे हो तुसीं घर दे किसी भी कोने ते चले जा सकदे हो। इह लूज करना नहीं हुंदा, इहदा मतलब हुंदा कि राइट नाउ जिस भावक स्थिति दे विच मैं हां वो भावक स्थिति इस कॉन्फ्लिक्ट नूं रिजॉल्व नहीं कर सकदी। सो इस करके मेरे दिमाग नूं शांत होना बड़ा जरूरी है कि मैं इस प्रॉब्लम बारे सोच सकां। हां जी, सो उहनूं असीं टाइम आउट कहिंदे आ। साइकोलॉजी विच सानूं असीं बहुत क्लाइंटां नूं रेकमेंड करदे आ बिकॉज़ कई बार साडियां भावक चीज़ां बहुत ट्रिगर्ड होईआं हुंदीआं एंड सानूं लगदा कि जे असीं 2 मिनट भी होर इस एनवायरमेंट च रहे तां साथों गलत कुछ हो सकदा वा। बलविंदर जी, होर अखीर दे विच कोई टेक्निक्स ते ट्रिक्स या टिप्स दस सकदे हो जिहदे नाल रिलेशनशिप जिहड़े आ उह वधिया रहि सकण? यू नो जिवें कि आपां नूं सारिआं नूं पता, जिवें कि आपां सारे इहदे विच आ कि एक एक्सपेक्टेशन ड्रॉप कर दो कि जिंदगी दीआं चीज़ां नॉर्मल हो सकदीआं वा। एक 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 न्यू नॉर्मल, एक न्यू दुनिया बन रही, एक न्यू नॉर्मल आऊगा। यू नो कल नूं जदों भी सारा कुछ क्लीयर होया, जदों भी असीं आइसोलेशन चों निकले, असीं एक वक्रे इंसान बन के निकलांगे एंड यू नो बहुत रिसर्च आ रहा वा, साइकोलॉजिस्ट बहुत कह रहे हैं कि असीं एक वक्रे जिवें असीं अपनी जिंदगी पहलां जिउंदे सी हुण असीं वक्रे तरीके नाल जिंदगी जिउवांगे। हुण यू नो जिहड़ियां पहलां चीज़ां सानूं नॉर्मली दित्तियां गईआं सी, असीं ग्रांटेड लै लईआं सी, असीं उस जिंदगी च वी साडे बहुत दुख सी, उस चीज़ च वी असीं बहुत दुखी सीगे। सो एक तां साडा एक ग्रैटिट्यूड वध जूगा। सो अपने आप दे विच एक सुबह उठ के मॉर्निंग दे विच स्ट्रेस टेस्ट करिया करो, आपदे आप चेक करिया करो कि मैं अज की हाँ, अज मैं फ्रस्ट्रेटेड हाँ किन्ने एक लेवल से, 1 to 10, यू नो 10 बहुत ज्यादा फ्रस्ट्रेटेड, 1 0 फ्रस्ट्रेशन, अज मैं हर्ट हाँ, अज मैं एंक्शस हाँ, 1 to 10। सो आपदा एक स्ट्रेस टेस्ट करो कि अज
सुबह उठ के अज मैं की महसूस कर रहा वा एंड मे बी यू नो मैं बहुत फैमिलीज नू कह रही हूँ कि उस सर्कल दे विच बैठ के ये स्ट्रेस टेस्ट करके आपदे आप दीयां भावनावां एक दूजे नू दसन एक बड़ा वधिया टाइम आ राइट नाउ कि जिहड़े रिश्तियां दे विच जिहड़े लोकां नाल असीं विआह कीते विआ जिहड़े लोकां दा जिहड़े बच्चां दा जन्म साडे घरे होया विआ असीं पहली वार उहनां नू जाण रहे हां इस वक्त क्योंकि उन्हां नूं भावुक रिश्ते नहीं मिल रहे उन्हां नूं प्यार वाले रिश्ते नहीं मिल रहे उन्हां नूं बहुत बाहरलियां चीजां मिल रही वा एंड राइट नाउ साडा जिहड़ा ध्यान उह बाहरलियां चीजां तों हटा के आपदे अंदर वल विखाया गया जिदे ते असीं यूज टू नहीं हैगे जी जी हाँ सो एक बड़ा वधिया टाइम आ जे असीं इस नूं वाइजली यूज करिए इहनूं प्रॉपरली यूज करिए ते अपने परिवारां नूं असीं बहुत जाण सकदे अपने बच्चियां नाल वधिया रिश्ता बिल्ड कर सकदे हो सो कॉन्वर्सेशन गल्लां बातां बहुत चाहीदियां इस वक्त हाँ जी बलविंदर जी बहुत बहुत मेहरबानी थोड़ी तुसीं बहुत वधिया गल्लां दसदे हो थैंक यू मिस्टर सेन बाकी मैं एक कहना चाहती थी कि असीं अपने यू नो एक कॉन्ट्रीब्यूशन तुसीं भी किसी भी लैवल ते यू नो जिहड़े अपने लिसनर आ जदों तुसीं किसी की मदद करते हो इस क्राइसिस सिचुएशन किसी भी तरीके ना चाहे तुसीं आपके पार्टनर की चाहे बाहर किसी की मदद करते हो या करनी चाहिए है बिकॉज वो मानसिकता नूं तुहाडी नूं बैटर फील करवाउंदा वा असीं भी अपने पलविंदर गिल पेज राहीं एक इनिशिएटिव लिया वा कि असीं रोज लाइव सैशन करते हैं एक मानसिक लाइव सैशन करते हैं यू नो जिहड़ी जिहड़ी भी अपनी ड्यूटी आ असीं एक मानसिक हैल्प करन दी कोशिश कर रहे हैं इस टाइम कम्युनिटी दे विच सो मानसिक सैशन नूं सुनने वास्ते तुसीं साडे फ्री वैबसाइट यू नो जा सकते हो फेसबुक पेज पलविंदर गिल पेज से एंड उत्थे तुहानूं फ्री लाइव सैशन तुसीं मानसिक हैल्प मिल सकती है हाँ जी थैंक यू जी मेहरबानी थैंक यू मिस्टर Thank you for listening to another Red FM podcast. Don't forget to hit subscribe and check out our Red FM Canada YouTube channel. For further info, log on to our Red FM social media platforms or visit redfm.ca.